सतनाम वाहिगुरु साहिब जी, श्री नानक अंगद गुरु अमरदास पद बंद, रामदास अर्जन गुरु बार श्री हर गोबिंद, हरि राय हर कृष्ण गुर तेग बहादुर चंद, नाम श्री वाहिगुरु साहिब जी। शाहो संग राखियो रस रंग, ओत की चिंत ना करहो निशंग, सबके कारज आप पुजावो हो, अपनो नीको क्यों न बनावो हो। शाहो संग राखियो रस रंग, वाहे गुरु जी का खालसा वाहे गुरु जी की फतेह। धन धन सतगुरु श्री गुरु ग्रंथ साहिब महाराज जी दे परम पवित्र हजूरी दे अंदर, धन धन श्री गुरु तेग बहादुर साहिब महाराज जी दे पावन स्थाना ते दर्शन दीदारे करके हाजरियां भर रहे गुरु प्यारे खालसा साध संगत जी। गुरु तेग बहादुर साहिब महाराज ने बहुता तरस किया है साढ़े सारियां ते, जो पातशाह ने अपने अस्थाना की यात्रा बख्शी है, अपने पावन अस्थाना दे जो महाराज साहब जी ने सतगुरां ने सानू दर्शन बख्शे ने, ते नाल महाराज के पावन अस्थाना ते इस धरती ते जो ये सिख संगतां दी एकत्रता दा होर जो वड्डा कारण है, जिवें पातशाह जी कहिंदे ने धन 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 जाने आया, जिस प्रसाद सब जगत तराया, जाने आवन का एह सुआओ, जन कै संग चित आवै नाओ। ऐसे महापुरख बाबा पाला सिंह जी 38 वरे जिन्होंने गऊं दे विच ही सौ के गऊं दे नाल ही रह के उन्होंने सेवा की। साध संगत जी जोड़ मेला रखड़ पुन्या का भी आया, जोड़ मेला गोंदवाल साहब भी आया पुन्या, तो खडूर साहब भी जोड़ मेला सी, पर वेखो गुरु साहब सच्चे पातशाह ने अपने जोड़ मेलियां दे भावें
इन्नी रौनक नहीं कराई संगतां दी, पर अपने सेवक दे जोड़ मेले दे संगतां दा ठाठा मारदा इकट्ठ इकत्र होया। बाबा बकाला साहिब दी धरती ते बेअंती सिख संगतां ने अज दे दिन महापुरख बाबा पाला सिंह जी दे अंगीठे दे गुरु तेग बहादुर साहिब दे अस्थाना ते हाजरियां भरियां। ये महापुरखों की करनी होंगी है, कई वचन कर रहे सी कहिंदे भी हुण रोकिया नहीं किसी ने करोना। वचन ऐसा होया भी बाबा पाला सिंह जी जिधर जाते सी वो पहला भावें लोग व्यौंता बनाते भी रोकना है उन्हां दीआं गौआं नूं नहीं कोई उन्हां दे हुंदिआं रोक सकिया, उन्हां दे जोड़ मेले नूं किन्ने रोक सकना सी। ते ऐसा भारी जोड़ मेला ये केवल साध संगत जी प्रचार दे नाल नहीं, ना कोई उन्होंने नेंदे दिते ना सदे, ये बाबा पाला सिंह जी की कमाई है। उन्होंने कमाई का सदका गुरु साहब जी अपने सिखा माण बख्शते है, गुरु साढ़े की वड़ियाई है भी गुरु हरगोबिंद साहब महाराज गुरु तेग बहादुर साहब जी ने अपने सिख न माण बख्शिया है। तो 17 साल की उम्र सी 1963 के महापुरखों का लोहगढ़ नगर विखे जन्म होया। तो 17 वरिया के सन जदों बाबा बिशन सिंह साहब जी ने एक बरशी दे के अकाली चोला दे के कहन लगे भी आ गऊं सांभिया कर। बाबा पाला सिंह जी ने कहा महाराज महापुरखो मैं कला किवें सांभांगा, कहिंदे तू कला थोड़ा है, तेरे नाल शहीदी फौजा अकाली फौजा सेवा करिया करनगियां, ते नाल ये हुक्म करता भी जाना नहीं किते सौना भी गऊं च ही है, तो भी जिथे गऊं ठहरन उत्थे ही अपना आसन लाना। ये वजन पल्ले नाल बन लिया, 38 वरे बनी रखिया साध संगत जी, भावें जेठ दी गर्मी है तपश रही है धरती, भावें पोह दी ठंड है ठंडी है धरती, एक तप्पड़ जिहा विछा के चादरा ते उहदे उत्ते ही अपना आसन ला लैंदे। जिथे भी गऊं माल डंगर ठहरता, भावना ये रखते सी भी जे लोगों ने इन्हों का दुध पी के पाप किया, इन्हों बेजबानियां नूं घरों कढ़ दिता है, तो आप सेवा करनी है। एक तो उन्होंने लोगों नूं पाप तो बचाउणा है, क्योंकि जे घरों कढ़िया रुल गए पशु फिर कढ़न वाले का भी पाप दे नाल नाश होवेगा। कहिंदे भी सेवा हो गई उहदे पाप भी धोते जाणगे, जिन्हें घरों ये पशु नूं कढ़ दिता दुध पीता, इहदे को सूए लए कटियां वछियां लै के फिर इहनूं हुण दुध ना देण करके घरों कढ़िया, इहदी सेवा करांगे। एक तां उहनां दा पाप धोजू, दूसरा ये जिहड़े जिमीदार विचारे इहनां दे खेत खराब करनगे। हुण जिन्ने साध संगत गऊआं ने जे सारियां ही छड्ड दित्तियां जाण किन्ने खेत खराब हो जाण। गां तां इक पशु तां इक, जिस किसे किसान दे जट दे खेत वड़ जे उहदा खेत ही नहीं बचदा, जे इन्नियां छड्ड देण सांभणना महापुरख तां फिर किवें बणे। बाबा पाला सिंह जी ने इस तरह भावना नाल सेवा कीती, सेवा भी त्याग दे विच कीती। जे उह चाहुंदे तां वड्डी तों वड्डी गड्डी भी रख सकदे सन, इहदे विच कोई अत कथनी नहीं है। वड्डे वड्डे सेठ जिहड़े हिंदू सेठ उह भी हथ जोड़ के आ के कहिंदे हुंदे सन महापुरखो कोई सेवा दसो, वड्डियां वड्डियां गड्डियां रख सकदे सन जिहड़ियां हो सकदा किसे साधु महात्मा को भी ना हुण ओड्डी वड्डी भी लै सकदे सी, इन्नी माया उन्हां दे चरणां नूं आउंदी। फिर वड्डे वड्डे सुख दे साधन रख सकदे सन, पर उन्हां महापुरखां ने वेखो सारी उम्र नंगे पैरी रहे, फिर पैदल ही चल के गए जिथे भी गए, ते कदी डाक्टर को दवाई लैण नहीं गए, अपने शरीर ते ही चलिया जो भी दुख सुख आया, ते अनेक ही सिख संगतां दे कारज रास कीते, बड़ियां सेवावां कीतियां। एक तरह की गल है पुलिस वालिया ने फड़ के महापुरखों नूं बहुत कुटिया, ते बाबा पाला सिंह जी हसी जाण, वो सारे हैरान हो गए भी असी कुटिया ते हसदे आ, पुछिया भी इहदा की कारण है, कहिंदे असी हसे तां ए भी मत्थे भी कल इसे शरीर नूं टिक रहे सन जिहनूं कुट पै रही है, भी कल इसे शरीर नूं मत्थे भी तां टिक ही रहे सी ना, जे अज कुट पै गई तां फिर की हो गया। तो फिर पुलिस वाले भी नहीं उन्होंने लागे लगते रहे, एक दो बार गलती कर ली उन्होंने फिर नहीं, फिर तो डरते ही सी तो डरते इन्ने रहे भी वेख लो अज भी उन्होंने जोड़ मेले च कोई विघन पाने वास्ते नहीं आ सकिया। तो महापुरख बाबा पाला सिंह जी ने 2 वरे हो गए ने अज
ਸਰੀਰ ਕਰਕੇ ਆਪਣੇ ਵਿੱਚੋਂ ਗਿਆ ਹੋਇਆ ਨੂੰ ਉਹ ਐਸੇ ਮਹਾਂਪੁਰਖ ਨੇ ਵੀ ਵੇਖੋ ਸੱਚਖੰਡ ਹਰਿਮੰਦਰ ਸਾਹਿਬ ਤੋਂ ਕਥਾ ਹੁੰਦੀ ਹੈ ਕਦੀ ਕਿਸੇ ਮਹਾਤਮਾ ਦਾ ਨਾਂ ਨਹੀਂ ਲਿਆ ਜਾਂਦਾ ਉੱਥੇ ਸਿੱਖਾਂ ਦੇ ਸ਼ਹੀਦਾਂ ਤੋਂ ਬਗੈਰ ਪਰ ਇੱਕ ਬਾਬਾ ਪਾਲਾ ਸਿੰਘ ਸੀ ਜਿਨ੍ਹਾਂ ਦੇ ਪਹਿਲੇ ਜੋੜ ਮੇਲੇ ਅਤੇ ਸੱਚਖੰਡ ਹਰਿਮੰਦਰ ਸਾਹਿਬ ਤੋਂ ਜੋ ਚੱਲਦੀ ਕਥਾ ਉਹਦੇ ਵਿੱਚ ਵੀ ਉਹਨਾਂ ਦੀ ਵਡਿਆਈ ਕੀਤੀ ਗਈ ਸੀ ਕਿਉਂਕਿ ਕਰਨੀ ਕਮਾਈ ਵਾਲੇ ਸਨ। ਸੋ ਐਸੇ ਮਹਾਂਪੁਰਖਾਂ ਦੇ ਚਰਨ ਕਮਲਾਂ 'ਤੇ ਨਮਸਕਾਰ ਹੈ ਜਿਨ੍ਹਾਂ ਉਹਨਾਂ ਨੇ ਆਪਣਾ ਸਾਦਾ ਜੀਵਨ ਰੱਖਿਆ, ਨਿਮਰਤਾ ਦੇ ਵਿੱਚ ਰਹੇ, ਪੰਥ ਦਾ ਪੈਸਾ ਨਹੀਂ ਖਰਾਬ ਕੀਤਾ, ਆਪਣੇ ਸਰੀਰ 'ਤੇ ਤਾਂ ਕੌਮ ਦਾ ਪੈਸਾ ਲਾਇਆ ਹੀ ਨਹੀਂ ਉਹਨਾਂ ਨੇ ਕਿਸੇ ਸਹੂਲਤ ਦੇ ਵਾਸਤੇ, ਠੰਡ ਗਰਮੀ ਆਪਣੇ ਸਰੀਰ 'ਤੇ ਚੱਲੀ, ਬਸ ਤਰੀਕੇ ਤਰ੍ਹਾਂ ਦੇ ਪਹਿਨਦੇ ਸਨ, ਕੋਈ ਮੋਟਾ ਪਤਲਾ ਨਹੀਂ ਸੀ ਰੱਖਿਆ ਉਹਨਾਂ ਨੇ, ਸਿਆਲ ਹੋਵੇ ਗਰਮੀ ਹੋਵੇ ਚੋਲਾ ਇੱਕੇ ਤਰ੍ਹਾਂ ਦਾ ਮਸਤਾਨਾ ਜਿਹਾ ਪਹਿਨ ਕੇ ਬਰਸ਼ੀ ਬਾਬਾ ਬਿਸ਼ਨ ਸਿੰਘ ਵੱਲੋਂ ਜੋ ਮਿਲੀ ਆ ਉਹ ਸਾਰੀ ਉਮਰ ਆਪਣੇ ਪਾਸ ਰੱਖ ਕੇ ਅਤੇ ਇਵੇਂ ਬੇਜ਼ਬਾਨਿਆਂ ਦੀ ਸੇਵਾ ਕਰਦੇ ਰਹੇ ਨੇ, ਉਹਨਾਂ ਮਹਾਂਪੁਰਖਾਂ ਦੇ ਚਰਨਾਂ 'ਤੇ ਨਮਸਕਾਰ ਹੈ। ਸ੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਚ ਬੇਕਾਰ, ਤਿਲ ਸੰਤਨ ਕੋ ਬੰਦਨਾ ਸਿਰ ਚਰਨਨ ਪਲਤਾਰ। ਉਹਨਾਂ ਦੇ ਚਰਨਾਂ 'ਤੇ ਸਿਰ ਰੱਖ ਕੇ ਸਾਧ ਸੰਗਤ ਬੰਦਨਾ ਹੈ ਵੀ ਐਸੇ ਮਹਾਂਪੁਰਖ ਜਿਨ੍ਹਾਂ ਵੀ ਮਿਲੇ ਨਾ ਕੋਈ ਉਹ ਹਰ ਕੋਈ ਇਹੀ ਕਹਿੰਦਾ ਵੀ ਬਾਬਾ ਪਾਲਾ ਸਿੰਘ ਜੀ ਦਾ ਸਾਡੇ ਨਾਲ ਬਹੁਤਾ ਪਿਆਰ ਸੀ, ਜਿਹੜਾ ਮਿਲੇ ਉਹ ਇਹੀ ਗੱਲ ਕਹਿੰਦਾ ਹੈ। ਅਸਲ ਦੇ ਵਿੱਚ ਇੱਦਾਂ ਹੀ ਹੁੰਦਾ, ਜਿਹੜੇ ਰੱਬੀ ਰੂਹਾਂ ਹੁੰਦੀਆਂ ਨੇ ਹਰ ਇੱਕ ਨੂੰ ਇਉਂ ਜਾਪਦਾ ਵੀ ਮੇਰੇ ਨਾਲ ਹੀ ਪਿਆਰ ਸੀ ਉਹਨਾਂ ਦਾ, ਕਰਦੇ ਸਭ ਨਾਲ ਸੀ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਹਾਣੀਆਂ ਨਾਲ ਖੇਡ ਰਹੇ ਬੈਠੇ ਸਨ ਅਤੇ ਹਰ ਇੱਕ ਹਾਣੀ ਨੂੰ ਇਉਂ ਲੱਗ ਰਿਹਾ ਵੀ ਗੁਰੂ ਨਾਨਕ ਦੇਵ ਜੀ ਦਾ ਮੁੱਖ ਮੇਰੇ ਵੱਲ ਹੈ, ਦੂਜਾ ਹਾਣੀ ਕਹਿੰਦਾ ਵੀ ਮੈਂ ਮਹਾਰਾਜ ਦਾ ਮੁੱਖ ਮੇਰੇ ਵੱਲ, ਸਭ ਨੂੰ ਇਉਂ ਹੀ ਲੱਗਦਾ ਸੀ ਵੀ ਸਤਿਗੁਰੂ ਮੇਰੇ ਨਾਲ ਹੀ ਹੱਸਦੇ, ਮੇਰੇ ਨਾਲ ਹੀ ਖੇਡਦੇ ਅਤੇ ਮੇਰੇ ਵੱਲ ਹੀ ਵੇਖ ਰਹੇ ਨੇ, ਇੱਦਾਂ ਦਾ ਪਿਆਰ ਹੁੰਦਾ। ਬਾਬਾ ਪਾਲਾ ਸਿੰਘ ਜੀ ਦੇ ਬਾਰੇ ਜੇ ਕੋਈ ਬਚਨ ਕਰੇ ਹਰ ਕੋਈ ਗੁਰਸਿੱਖ ਇਹੀ ਕਹਿੰਦਾ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਮਾਣੀ ਹੈ ਵੀ ਸਾਡੇ ਨਾਲ ਬਹੁਤਾ ਪਿਆਰ ਸੀ, ਇਹਦਾ ਭਾਵ ਹੈ ਵੀ ਉਹਨਾਂ ਨੇ ਕਿਸੇ ਨਾਲ ਭੇਦਭਾਵ ਨਹੀਂ ਰੱਖਿਆ, ਕਿਸੇ ਨਾਲ ਫਰਕ ਨਹੀਂ ਰੱਖਿਆ। ਅਤੇ ਇਹ ਕਈ ਤਾਂ ਬਾਬਾ ਬਕਾਲਾ ਸਾਹਿਬ ਦੇ ਵੀ ਕਈ ਸਿੱਖ ਕਹਿੰਦੇ ਜਦੋਂ ਚੜ੍ਹਾਈ ਕਰ ਗਏ, ਜਦੋਂ ਸੰਗਤ ਬਹੁਤ ਹੀ ਆ ਗਈ ਨਾ ਬਾਬਾ ਕਾਲੇ ਸਾਹਿਬ ਦੀ ਧਰਤੀ 'ਤੇ, ਕਹਿੰਦੇ ਸਾਨੂੰ ਤਾਂ ਪਤਾ ਹੀ ਅੱਜ ਲੱਗਾ ਵੀ ਬਾਬਾ ਪਾਲਾ ਸਿੰਘ ਇੰਨਾ ਕਰਨੀ ਵਾਲਾ ਸੀ ਵੀ ਕਹਿੰਦੇ ਅਸੀਂ ਤਾਂ ਇਹੋ ਹੀ ਜਾਣਦੇ ਸੀ ਵੀ ਇੱਕ ਵਾਗੀ ਹੋਈ ਹੈ ਵੀ ਵੱਗ ਹਿੱਕ ਕੇ ਖੜਨ ਵਾਲਾ ਹੀ ਹੈ, ਕਿਸ ਤੋਂ ਵੱਧ ਨਹੀਂ ਸੀ ਸਾਨੂੰ ਪਤਾ। ਪਰ ਜਦੋਂ ਠਾਠਾ ਮਾਰਦਾ ਸਿੱਖ ਸੰਗਤਾਂ ਦਾ ਇਕੱਠ ਆਇਆ, ਰੱਖੜ ਪੁੰਨਿਆਂ ਦੇ ਜੋੜ ਮੇਲੇ ਤੋਂ ਵੀ ਦੁੱਗਣੀ ਸੰਗਤ ਇੱਥੇ ਆ ਗਈ ਸੀ, ਜਦੋਂ ਫਿਰ ਕਹਿੰਦੇ ਅਸੀਂ ਆਖੀਏ ਵੀ ਕਾਹ ਤੋਂ ਐਸੇ ਮਹਾਂਪੁਰਖ ਦੇ ਅਸੀਂ ਦਰਸ਼ਨ ਨਾ ਕਰ ਸਕੇ। ਕਈ ਇਸੇ ਕਰਕੇ ਪਛਤਾਉਂਦੇ ਰਹੇ ਵੀ ਅਸੀਂ ਐਡੇ ਮਹਾਂਪੁਰਖ ਦੇ ਦਰਸ਼ਨ ਕਿਉਂ ਨਾ ਕੀਤੇ, ਕਿਉਂਕਿ ਉਹਨਾਂ ਨੇ ਭਲਾ ਹੀ ਇੰਨੇ ਕੁ ਲੋਕਾਂ ਦਾ ਕੀਤਾ ਸੀ। ਇਹ ਸਾਰੇ ਉਹੀ ਲੋਕ ਨੇ, ਇਹ ਸੰਗਤ ਆਉਣ ਵਾਲੀ ਸਾਰੀ ਉਹੀ ਆ ਜਿਨ੍ਹਾਂ ਦੇ ਕਾਰਜ ਮਹਾਂਪੁਰਖਾਂ ਨੇ ਰਾਸ ਕੀਤੇ ਨੇ, ਹੋਰ ਕੋਈ ਦੂਸਰਾ ਨਹੀਂ ਇਹਨਾਂ ਦੇ ਵਿੱਚੋਂ, ਸਭ ਜਿਨ੍ਹਾਂ ਦੇ ਕਾਰਜ ਹੋਏ ਨੇ। ਅਤੇ ਮਹਾਰਾਜ ਕਿਰਪਾ ਕਰਨ ਆਪਣੇ ਐਸੇ ਪਿਆਰਿਆਂ ਦੀ ਚਰਨ ਧੂੜੀ ਦੇ ਕੇ, ਉਹਨਾਂ ਦੇ ਨੇਕ ਜੀਵਨ ਦਾ ਕਿਣਕਾ ਦੇ ਕੇ ਸਾਨੂੰ ਵੀ ਅਕਲ ਬਖਸ਼ ਦੇਣ ਵੀ ਇੱਦਾਂ ਸਾਦਾ ਮਰਾਦਾ ਜੀਵਨ ਰੱਖ ਕੇ ਸੇਵਾ ਕਰਨੀ ਹੈ, ਗੁਰੂ ਘਰ ਦਾ ਪੈਸਾ ਨਹੀਂ ਖਰਾਬ ਕਰਨਾ, ਜੋ ਆਵੇ ਉਹ ਸਭ ਗੁਰੂ ਮਹਾਰਾਜ ਦੇ ਲੰਗਰ ਦੇਗਾਂ ਦੇ ਗੁਰੂ ਕੀ ਸੰਗਤ ਵਾਸਤੇ ਵਰਤੇ, ਅਤੇ ਆਪਣੇ ਵਾਸਤੇ ਕੋਈ ਵਿਸ਼ੇਸ਼ ਸਹੂਲਤਾਂ ਨਹੀਂ ਉਹਨਾਂ ਨੇ ਰੱਖੀਆਂ। ਮਹਾਰਾਜ ਸਾਹਿਬ ਜੀ ਕਿਰਪਾ ਕਰਨ ਆਓ, ਚੱਲ ਰਹੇ ਲੜੀਵਾਰ ਗੁਰ ਇਤਿਹਾਸ ਦੇ ਕਥਾ ਪ੍ਰਸੰਗ, ਤਿੰਨਾਂ ਦੇ ਵਿੱਚ ਹਾਜ਼ਰੀ ਭਰੀਏ। ਕੱਲ੍ਹ ਇੱਥੋਂ ਤੀਕ ਸਾਖੀ ਸੁਣੀ ਹੈ ਵੀ ਔਰੰਗਜ਼ੇਬ ਬਾਦਸ਼ਾਹ ਦੇ ਮਨ ਵਿੱਚ ਆਇਆ ਹੈ ਵੀ ਸਾਰੇ ਹੀ ਕਹਿੰਦੇ ਨੇ ਵੀ ਅੱਠਵੇਂ ਗੁਰੂ ਦੇ ਵਿੱਚ ਬੜੀਆਂ ਸ਼ਕਤੀਆਂ ਨੇ। ਜੈ ਸਿੰਘ ਨੂੰ ਕਹਿੰਦੇ ਕਦੀ ਤੂੰ ਵੇਖੀ ਵੀ ਹੈ ਜਾਂ ਸੁਣੀ ਸੁਣਾਈ ਗੱਲ ਹੀ ਆ, ਅਤੇ ਜੇ ਕਹਿੰਦਾ ਨਹੀਂ ਵੇਖੀ ਪਹਿਲਾਂ ਤਾਂ ਹੁਣ ਇੱਦਾਂ ਕਰ ਵੀ ਹੁਣ ਹੀ ਪਰਖ ਕਰਕੇ ਵੇਖ ਲਾ ਅਤੇ ਨਾਲੇ ਮੇਰੇ ਮਨ ਦੀ ਸੰਤੁਸ਼ਟੀ ਹੋ ਜਾਏਗੀ। ਜੈ ਸਿੰਘ ਕਹਿੰਦਾ ਹੇ ਬਾਦਸ਼ਾਹ ਜੀ, ਗੱਲ ਤਾਂ ਤੁਹਾਡੀ ਠੀਕ ਹੈ ਪਰ ਕਹਿੰਦੇ ਜਿਹੜੇ ਸੰਤਾਂ ਦੀ ਪਰਖ ਲੈਣੀ ਸੱਪਾਂ ਦੇ ਬੱਚਿਆਂ ਨਾਲ ਖੇਡਣ ਦੀ ਨਹੀਂ ਆਈ ਹੈ, ਰੱਬ ਦੇ ਪਿਆਰਿਆਂ ਦਾ ਜਿਹੜਾ ਕੋਈ ਪਰਖ ਕਰਨੀ ਐਵੇਂ ਹੈ ਜਿਵੇਂ ਸੱਪਾਂ ਦੇ ਬੱਚਿਆਂ ਨਾਲ ਖੇਡਣਾ। ਸੱਪ ਤਾਂ ਡੰਗ ਜੇ ਬਚ ਸਕਦਾ ਹੈ ਉਹਦਾ ਇਲਾਜ ਹੈ, ਜਿਹਦੇ ਮਹਾਂਪੁਰਖਾਂ ਦਾ ਵਚਨ ਗੁਰੂ ਸਾਹਿਬ ਦਾ ਵਚਨ ਹੋ ਗਿਆ ਫਿਰ ਇਹ ਨਾ ਹੋਵੇ ਵੀ ਮੇਰੇ ਗੱਲ 'ਚ ਫਾਹਾ ਹੀ ਪੈ ਜਾਵੇ ਕਿਤੇ ਫਿਰ ਬਖਸ਼ੇ ਨਾ ਜਾਈਏ। ਤਾਂ ਬਾਦਸ਼ਾਹ ਨੇ ਕਿਹਾ ਵੀ ਉਹਨਾਂ ਨੂੰ ਪ੍ਰੇਮ ਨਾਲ ਹੀ ਨਿਮਰਤਾ ਦੇ ਵਿੱਚ ਹੀ ਪਰਖਣਾ ਹੈ, ਕੋਈ ਉਹਨਾਂ ਦਾ ਹੋਰ ਜੁਗਤੀ ਨਹੀਂ ਵਰਤਣੀ। ਘਰ ਆ ਗਿਆ, ਸਾਰੀ ਤਿਆਰੀ ਕੀਤੀ ਵੀ ਇਉਂ ਕਰਦੇ ਹਾਂ ਵੀ ਕੱਲ੍ਹ ਨੂੰ ਮਹਾਰਾਜ ਸੱਦਦੇ ਹਾਂ
ਅਤੇ ਆਪਣੀ ਪਟਰਾਣੀ ਨੂੰ ਕਹਿੰਦਾ ਬਾਕੀ ਸਭ ਗੋਲੀਆਂ ਰਾਣੀਆਂ ਚੰਗੇ ਕੱਪੜੇ ਪਹਿਨ ਕੇ ਬਹਿ ਜਾਓ ਉੱਚੇ ਥਾਂ 'ਤੇ ਕੁਰਸੀਆਂ 'ਤੇ ਸੋਫਿਆਂ 'ਤੇ, ਅਤੇ ਤੂੰ ਕਹਿੰਦੇ ਮਲੀਨ ਜੇ ਕੱਪੜੇ ਪਾ ਕੇ ਅਤੇ ਪਾਟੇ ਜੇ ਮੋਟੇ ਜੇ ਉਹ ਥੱਲੇ ਹੇਠਾਂ ਨੁੱਕਰ 'ਚ ਬੈਠੀ ਰਹੀ ਅਤੇ ਮਨ 'ਚ ਇਹ ਸੰਕਲਪ ਕਰੀ ਵੀ ਜੇ ਸਤਿਗੁਰੂ ਜਾਣੀ ਜਾਣਦੇ ਅੰਤਰਜਾਮੀ ਨੇ ਤਾਂ ਮੇਰੀ ਗੋਦ ਵਿੱਚ ਆ ਕੇ ਬੈਠ ਜਾਣ, ਮੈਂ ਉਹਨਾਂ ਦੇ ਚਰਨਾਂ ਨੂੰ ਪੂਜਾਂਗੀ। ਇੱਧਰ ਰਾਜੇ ਨੇ ਸਾਰੀ ਤਿਆਰੀ ਕਰਾਈ ਇਹ ਸੰਕਲਪ ਕਰਕੇ, ਉੱਧਰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜਾਣਗੇ ਵੀ ਇਹ ਕਿਹੇ ਮਨਮਤੀਏ ਲੋਕ ਨੇ, ਸਾਡਾ ਅੰਤ ਲਿਆ ਚਾਹੁੰਦੇ ਨੇ, ਤਾਂਹੀਓ ਅਸੀਂ ਦਿੱਲੀ ਵਿੱਚ ਨਹੀਂ ਸੀ ਆਉਣਾ ਚਾਹੁੰਦੇ ਵੀ ਇਹ ਹੋਰ ਹੀ ਅੱਜ ਇਹਨੂੰ ਕਰਾਮਾਤ ਵਿਖਾਵਾਂਗੇ, ਕੱਲ੍ਹ ਹੋਰ, ਤੀਜਾ ਚੌਥਾ, ਕੋਈ ਨਾ ਕੋਈ ਰੋਜ਼ ਹੀ ਆ ਕੇ ਆਖਿਆ ਗੁਰੂ ਸ਼ਕਤੀ ਵਿਖਾਓ। ਇੱਕ ਕਮਰੇ 'ਚ ਆਪਣੇ ਆਪ ਨੂੰ ਬੰਦ ਕਰ ਲਿਆ। ਰਾਜਾ ਜੈ ਸਿੰਘ ਇਕੱਲਾ ਹੀ ਆਇਆ ਚੱਲ ਕੇ, ਆਪਣੇ ਬੰਦੇ ਰਾਹ ਵਿੱਚ ਹੀ ਰੋਕਦੇ ਵੀ ਤੁਸੀਂ ਇੱਥੇ ਰੁਕੋ। ਸਤਿਗੁਰਾਂ ਬਾਰੇ ਪਤਾ ਕੀਤਾ, ਦਰਵਾਜ਼ਾ ਖੁਲਾਇਆ, ਤਿੰਨ ਆਵਾਜ਼ਾਂ ਮਾਰੀਆਂ, ਮਹਾਰਾਜ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਚੌਥੀ ਵਾਰਾਂ ਫਿਰ ਕਹਿਣ ਲੱਗਾ, ਮਹਾਰਾਜ ਮੈਂ ਤੁਹਾਡਾ ਦਾਸ, ਤੁਹਾਡਾ ਸੇਵਕ, ਭੁੱਲ ਹੋਵੇ ਤਾਂ ਬਖਸ਼ੋ, ਦਰਵਾਜ਼ਾ ਖੋਲ੍ਹੋ। ਮਹਾਰਾਜ ਕੁੰਡਾ ਖੋਲ੍ਹਿਆ, ਪਲੰਘੇ 'ਤੇ ਬੈਠ ਗਏ, ਜੈ ਸਿੰਘ ਅੰਦਰ ਗਿਆ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇਤਰ ਠਾਂ ਨੂੰ ਕਰਕੇ ਨੀਵੀਂ ਪਾ ਕੇ ਬੈਠੇ ਨੇ, ਇਹਦੇ ਵੱਲ ਵੇਖਿਆ ਵੀ ਨਹੀਂ ਸਤਿਗੁਰਾਂ ਨੇ, ਕਿਉਂਕਿ ਜਾਣਗੇ ਸਨ ਵੀ ਇਹ ਸਾਡੀ ਪਰਖ ਕਰਨੀ ਚਾਹੁੰਦਾ ਹੈ, ਵੀ ਇਹ ਸਾਡਾ ਅੰਤ ਲਿਆ ਚਾਹੁੰਦੇ ਨੇ ਲੋਕ, ਅਸੀਂ ਸ਼ਕਤੀ ਨਹੀਂ ਵਿਖਾਉਣਾ ਚਾਹੁੰਦੇ, ਗੁਪਤ ਰੱਖਣੀ ਚਾਹੁੰਦੇ ਹਾਂ, ਪਰ ਇਹ ਵਧੋ ਵਧੀ ਸਾਡੇ ਕੋਲ ਵੇਖਣੀ ਚਾਹੁੰਦੇ ਆ। ਮਹਾਰਾਜ ਸਾਹਿਬ ਬੈਠੇ ਰਹੇ, ਹੱਥ ਜੋੜ ਕੇ ਬੇਨਤੀਆਂ ਕਰਦਾ ਏ, ਮਹਾਰਾਜ ਕੋਈ ਭੁੱਲ ਹੋਵੇ ਦੱਸ ਦਿਓ, ਮੈਨੂੰ ਸਮਝਾ ਦਿਓ, ਤੁਹਾਡਾ ਸੇਵਕ ਹਾਂ, ਇਹ ਰਾਜ, ਇਹ ਖਜ਼ਾਨਾ, ਇਹ ਫੌਜ, ਇਹ ਜ਼ਮੀਨ, ਇਹ ਸਭ ਕੁਝ ਤੁਹਾਡਾ ਹੀ ਹੈ, ਹੁਕਮ ਕਰੋ, ਜੋ ਕਹੋਗੇ ਉਹੀ ਹੋਵੇਗਾ, ਜੇ ਕੋਈ ਕੰਮ ਵਿਗੜਿਆ ਹੈ ਤਾਂ ਆਪ ਦੱਸੋ, ਮੈਂ ਝੱਟ ਹੀ ਉਹਨੂੰ ਸੁਧਾਰਾਂਗਾ। ਜਿਵੇਂ ਬਾਪ ਆਪਣੇ ਬੱਚੇ ਦੇ ਕੁਝ ਗਲਤੀ ਕਰਨ ਤੋਂ ਉਹਨੂੰ ਸਮਝਾਉਂਦਾ ਹੈ, ਇਵੇਂ ਮਹਾਰਾਜ ਸਾਹਿਬ ਜੀ, ਉਹ ਤੁਸੀਂ ਸਾਡੇ ਧਰਮ ਦੇ ਪਿਤਾ ਹੋ, ਆਪ ਕਿਰਪਾ ਕਰਕੇ ਸਾਨੂੰ ਸੋਝੀ ਬਖਸ਼ੋ ਜੇ ਅਸੀਂ ਕੋਈ ਭੁੱਲ ਕੀਤੀ ਹੈ। ਇੱਥੋਂ ਤੀਕਰ ਬਚਨ ਬਿਲਾਸ ਆਪਾਂ ਸੁਣੇ ਹਨ, ਇਹ ਤੋਂ ਅੱਗੇ ਜਿਵੇਂ ਹੋਰ ਕਥਾ ਆ ਰਹੀ ਹੈ, ਇਹ ਗੁਰੂ ਸਾਹਿਬ ਨੂੰ ਕੁਝ ਹੋਰ ਬੇਨਤੀਆਂ ਕਰੇਗਾ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਉਹ ਗੱਲ ਪ੍ਰਗਟ ਕਰਨਗੇ ਇੱਕ ਇਸ਼ਾਰਾ ਕਰਕੇ, ਅਤੇ ਫਿਰ ਇਹਦੀ ਨਿਮਰਤਾ ਜੀ ਵੇਖ ਕੇ, ਭਾਵਨਾ ਵੇਖ ਕੇ ਮਹਿਲਾਂ 'ਚ ਜਾਂਦੇ ਹਨ। ਇਹ ਸਾਖੀ ਆ ਰਹੀ ਹੈ, ਬਾਲਾ ਪ੍ਰੀਤਮ ਦੇ ਚਰਨਾਂ 'ਤੇ ਸਿਰ ਝੁਕਾਈਏ, ਅੱਠਵੇਂ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਵੇਖੋ ਰਾਜਧਾਨੀ ਹੈ ਦੇਸ਼ ਦੀ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ ਜੀ ਦੇ ਚਰਨ ਕਮਲ ਉੱਥੇ ਪੈਣ ਕਰਕੇ ਕਿੱਡੇ ਵੱਡੇ ਵੱਡੇ ਅਸਥਾਨ ਪ੍ਰਗਟ ਹੋਏ। ਬਾਲਾ ਪ੍ਰੀਤਮ ਦੇ ਦਰ ਦੇ ਉੱਤੇ ਅਨੇਕ ਰੋਗੀ ਰੋਗ ਆਪਣੇ ਦੂਰ ਕਰਨ ਵਾਸਤੇ ਆਉਂਦੇ ਨੇ। ਐਸੇ ਗਰੀਬ ਨਿਵਾਸ ਸਾਹਿਬਾਂ ਦਾ ਜੋ ਪਾਵਨ ਇਤਿਹਾਸ ਹੈ, ਸੁਣਨ ਤੋਂ ਪਹਿਲਾਂ ਮਹਾਰਾਜ ਦੇ ਚਰਨ ਕਮਲਾਂ ਦਾ ਧਿਆਨ ਧਾਰੀਏ, ਰਸਨਾ ਕਰੋ ਪਵਿੱਤਰ, ਸਾਰੀ ਸੰਗਤ ਹੀ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਾਹੋ ਸੰਗ ਰਾਖਿਓ ਰਸ ਰੰਗ, ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਪਲੰਘੇ 'ਤੇ ਬੈਠੇ ਨੇ, ਨੀਵੀਂ ਪਾਈ ਹੈ, ਅਤੇ ਜੈ ਸਿੰਘ ਰਾਜੇ ਵੱਲ ਨਹੀਂ ਵੇਖਦੇ, ਇਹ ਹੱਥ ਜੋੜ ਕੇ ਮਹਾਰਾਜ ਸਾਹਿਬ ਜੀ ਨੂੰ ਬੇਨਤੀਆਂ ਕਰੀ ਜਾ ਰਿਹਾ। ਕਹਿੰਦਾ ਮਹਾਰਾਜ ਜੇ ਕੋਈ ਕੰਮ ਵਿਗੜਿਆ ਮੇਰੇ ਕੋਲੋਂ ਦੱਸੋ, ਮੈਂ ਹੁਣੇ ਹੀ ਸਾਰੇ ਕੰਮ ਛੱਡ ਕੇ ਉਹਨੂੰ ਸੁਧਾਰਾਂਗਾ ਪਹਿਲਾਂ, ਅਤੇ ਫਿਰ ਸਤਿਗੁਰੂ ਜੀ ਤੁਹਾਨੂੰ ਇਹ ਕਿਉਂ ਨਿਰਾਸ਼ ਹੋਣ ਦੀ ਲੋੜ ਹੈ। ਵੇਖੋ ਔਰੰਗਜ਼ੇਬ ਦੇ ਨਾਲ ਵੀ ਮੈਂ ਤੁਹਾਡੇ ਵੱਲੋਂ ਰਾਸ ਹੀ ਰੱਖਿਆ, ਤੁਹਾਡੇ ਨਾਲ ਪ੍ਰੇਮ ਹੀ ਬਣਾ ਕੇ ਉਹਦਾ ਰੱਖਿਆ, ਤੁਹਾਡੀ ਮਹਿਮਾ ਕਰ ਕਰਕੇ। ਚਿੰਤਨ ਕਰੋ ਨਿਸ਼ੰਗ, ਜੇ ਕੋਈ ਉੱਧਰ ਦੀ ਚਿੰਤਾ ਹੈ ਵੀ ਕਿਤੇ ਬਾਦਸ਼ਾਹ ਦੇ ਨਾਲ ਨਾ ਮਿਲਣਾ ਪਵੇ, ਤਾਂ ਜੈ ਸਿੰਘ ਮਿਰਜ਼ਾ ਕਹਿੰਦਾ ਵੀ ਉਹ ਨਾ ਮਹਾਰਾਜ, ਤੁਸੀਂ ਚਿੰਤਾ ਕਰੋ, ਉੱਧਰੋਂ ਨਿਸ਼ੰਗ ਹੋ ਜਾਵੋ, ਉਸ ਪਾਸਿਓਂ ਤੁਹਾਡੀ ਕਿਰਪਾ ਦੇ ਨਾਲ ਰਸ ਬਣਿਆ ਹੈ, ਬਾਦਸ਼ਾਹ ਔਰੰਗਜ਼ੇਬ ਤੁਹਾਡੀ ਆਗਿਆ ਵਿੱਚ ਹੀ ਹੈ। ਸਭ ਕੇ ਕਾਰਜ ਆਪ ਪੁਜਾਵੋ, ਮਹਾਰਾਜ ਤੁਸੀਂ ਸਾਰਿਆਂ ਦੇ ਕੰਮ ਰਾਸ ਕਰਦੇ ਹੋ, ਜਿਹੜਾ ਤੁਹਾਡੀ ਸ਼ਰਨ ਆਵੇ ਸਿੱਖ ਉਹਦੇ ਕਾਰਜ ਪੂਰੇ ਕਰਦੇ ਹੋ, ਜੇ ਕੋਈ ਦੂਰੋਂ ਤੁਹਾਨੂੰ ਚੇਤਾ ਕਰੇ ਘਰੇ ਬੈਠਾ, ਉਹਦੇ ਮਹਾਰਾਜ ਸਹਾਈ ਹੁੰਦੇ ਹੋ ਆਪ। ਨੀਕੋ ਕਿਉਂ ਨਾ ਬਣਾਵੋ, ਤੁਸੀਂ ਆਪਣਾ ਮਹਾਰਾਜ ਨੀਕਾ ਚੰਗਾ ਕਿਵੇਂ ਨਹੀਂ ਸੀ ਬਣਾ ਸਕਦੇ, ਜਦੋਂ ਤੁਸੀਂ ਲੋਕਾਂ ਦੇ ਕਾਰਜ ਸਵਾਰਦੇ ਹੋ, ਤੁਹਾਡਾ ਕਿਵੇਂ ਨਹੀਂ ਸੀ ਆਪਣਾ ਸਵਰਨ, ਇਹ ਵੀ ਸਵਰ ਗਿਆ ਹੈ, ਜਿਹੜਾ ਤੁਹਾਡਾ ਪ੍ਰਾਣ ਹੈ ਨਾ ਔਰੰਗਜ਼ੇਬ ਦੇ ਮੱਥੇ ਲੱਗਣਾ ਨਹੀਂ, ਦਰਸ਼ਨ ਦੇਣੇ ਨੇ,
ਉਹ ਪ੍ਰਣ ਮਹਾਰਾਜ ਨਿਵੇਗਾ। ਬਾਦਸ਼ਾਹ ਤੁਹਾਡੇ ਅਨੁਸਾਰੀ ਆ, ਤੁਹਾਡੇ ਨਾਲ ਪ੍ਰੇਮ ਕਰਦਾ ਏ। ਬਾਕੀ ਮਹਾਰਾਜ ਮੈਂ ਕੀ ਤੁਹਾਡਾ ਕੰਮ ਸੁਧਾਰਨਾ, ਸਾਡੇ ਵਿੱਚ ਕੀ ਤਾਕਤ ਹੈ, ਸਾਡੀ ਕੀ ਹਸਤੀ ਹੈ, ਜੋ ਅਸੀਂ ਤੁਹਾਡੀ ਕੋਈ ਸਹਾਇਤਾ ਕੋਈ ਮਦਦ ਕਰ ਸਕੀਏ। ਇੰਨੀ ਅਸੀਂ ਤਾਕਤ ਦੇ ਮਾਲਕ ਨਹੀਂ ਆ ਵੀ ਆਪਣੇ ਗੁਰੂ ਦੀ ਅਸੀਂ ਕੋਈ ਮਦਦ ਕਰ ਸਕੀਏ। ਇਹ ਤਾਂ ਮਹਾਰਾਜ ਆਪਣੇ ਦਾਸਾਂ ਨੂੰ ਵਡਿਆਈ ਦੇਣ ਵਾਸਤੇ, ਇਹੀ ਸਾਧ ਸੰਗਤ ਬਚਨ ਹੈ। ਕਈ ਉਂਗਲ ਰੱਖਦੇ ਨਾ ਵੀ ਬਾਬਾ ਬੁੱਢਾ ਸਾਹਿਬ ਦੇ ਕੋਲ ਕਿਵੇਂ ਮਹਾਰਾਜ ਨੇ ਅਰਦਾਸ ਕਰਨ ਘੱਲਿਆ, ਉਹ ਵਡਿਆਈ ਦੇਣੀ ਸੀ ਸੇਵਕ ਨੂੰ ਮਹਾਰਾਜ ਨੇ। ਜਿਵੇਂ ਹੋਰ ਵੇਖੋ, ਆਪਾਂ ਪਹਿਲਾਂ ਵੀ ਗੱਲ ਕਰ ਹਟੇ ਹਾਂ ਵੀ ਆਪਣੇ ਮਹਾਰਾਜ ਨੇ ਜੋੜ ਮੇਲੇ ਸੰਕੋਚਲੇ, ਪਰ ਸੇਵਕ ਦਾ ਵੱਡਾ ਕਰਾਇਆ। ਗੁਰੂ ਪਾਤਸ਼ਾਹ ਐਸੇ ਨੇ ਵੀ ਜਿਵੇਂ ਮਾਈ ਬਾਪ ਆਪਣੇ ਬੱਚੇ ਦੀ ਖੁਸ਼ੀ ਵੇਖ ਕੇ ਖੁਸ਼ ਹੁੰਦੇ ਨੇ ਨਾ, ਇਵੇਂ ਸਾਡੇ ਸਤਿਗੁਰੂ ਆਪਣੇ ਸਿੱਖਾਂ ਦੀ ਖੁਸ਼ੀ ਵੇਖ ਕੇ ਖੁਸ਼ ਹੁੰਦੇ ਨੇ। ਆਪਣੇ ਪਿਆਰੇ ਸਿੱਖਾਂ ਦੀ ਵਡਿਆਈ ਵੇਖ ਕੇ ਮਹਾਰਾਜ ਪ੍ਰਸੰਨ ਹੁੰਦੇ ਨੇ। ਅਤੇ ਜੈ ਸਿੰਘ ਕਹਿੰਦਾ, ਮਹਾਰਾਜ ਮੈਂ ਕੀ ਤੁਹਾਡਾ ਕੰਮ ਸੁਧਾਰਨਾ ਸੀ, ਇਹਦਾ ਕੇਵਲ ਆਪਣੇ ਸੇਵਕਾਂ ਨੂੰ ਵਡਿਆਈ ਦੇਣ ਦੇ ਵਾਸਤੇ ਆਪਣੇ ਕਾਰਜ ਆਪ ਹੀ ਕਰਾਉਂਦੇ ਹੋ। ਮੁਖ ਤੇ ਕੁਛ ਦੇਹ ਫੁਰਮਾਈ, ਇਵੇਂ ਬੇਨਤੀਆਂ ਜੈ ਸਿੰਘ ਕਰੀ ਜਾਂਦਾ ਏ। ਮਹਾਰਾਜ ਚੁੱਪ ਨੇ, ਫਿਰ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਆਪਣੇ ਸ਼੍ਰੋਮਣੀ ਮੁਖ ਤੋਂ ਕੋਈ ਵਚਨ ਕਰੋ, ਤੁਹਾਡੀ ਜੋ ਚੁੱਪ ਹੈ, ਤੁਹਾਡਾ ਮੌਨ ਹੈ, ਇਹਦੇ ਨਾਲ ਮੈਨੂੰ ਬੜਾ ਦੁੱਖ ਹੋ ਰਿਹਾ ਏ। ਪਾਤਸ਼ਾਹ ਜੀ, ਹੁਣ ਔਰੰਗਜ਼ੇਬ ਬਾਦਸ਼ਾਹ ਵੀ ਤੁਹਾਡੇ ਨਾਲ ਮਿਲਣਾ ਨਹੀਂ ਚਾਹੁੰਦਾ, ਉਹਨੇ ਵੀ ਤੁਹਾਡੇ ਨਾਲ ਮੀਟਿੰਗ ਕਰਨ ਦੀ, ਮਿਲਾਪ ਕਰਨ ਦੀ ਇੱਛਾ ਜਿਹੜੀ ਹੈ ਉਹ ਤੁਹਾਡੀ ਰਜਾ ਦੇ ਵਿੱਚ ਰਹਿੰਦਿਆਂ ਹੋਇਆਂ ਤਿਆਗ ਦਿੱਤੀ ਹੈ। ਜਿਵੇਂ ਤੁਹਾਡੀ ਮਰਜ਼ੀ ਬਾਦਸ਼ਾਹ, ਕਹਿੰਦਾ ਮੈਂ ਉਵੇਂ ਹੀ ਖੁਸ਼ ਹਾਂ ਜਿਵੇਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਚਾਹੁੰਦੇ ਨੇ। ਜੇਕਰ ਮੁਝ ਤੇ ਭਇਓ ਬਿਗਾਰੇ, ਸਤਿਗੁਰੂ ਹੁਣ ਕਿਰਪਾ ਕਰਕੇ ਦੱਸੋ ਕੁਝ ਵੀ ਜੇ ਮੇਰੇ ਕੋਲ ਕੋਈ ਜੈ ਸਿੰਘ ਕਹਿੰਦਾ ਵਿਗਾੜ ਹੋ ਗਿਆ। ਹੁਣ ਸਤਿਗੁਰੂ ਦੇ ਅੰਦਰ ਜਾਮੀ ਸਨ, ਉਹ ਗੱਲ ਜਾਣੇ ਵੀ ਇਹ ਸਾਡੀ ਪਰਖ ਲੈਣ ਆਇਆ, ਅਤੇ ਫਿਰ ਵੀ ਕਹਿੰਦਾ ਮਹਾਰਾਜ ਜੇ ਮੇਰੇ ਵੱਲੋਂ ਕੁਝ ਕੰਮ ਵਿਗੜ ਗਿਆ, ਜੇ ਮੈਂ ਕੋਈ ਤੁਹਾਡੀ ਸੇਵਾ ਵਿੱਚ ਕਮੀ ਰਹਿਣ ਦਿੱਤੀ ਹੈ। ਉਦਾਰੇ, ਫਿਰ ਵੀ ਮਹਾਰਾਜ ਤੁਸੀਂ ਸ਼ਿਮਾ ਕਰ ਦਿਓ, ਮੈਨੂੰ ਮੁਆਫ਼ ਕਰ ਦਿਓ, ਅਤੇ ਅੱਗੇ ਲਈ ਮੈਨੂੰ ਅਕਲ ਚੰਗੀ ਬਖਸ਼ੋ, ਜਿਹੜਾ ਮੈਂ ਤੁਹਾਡੀ ਰਜ਼ਾ ਵਿੱਚ ਤੁਹਾਡੇ ਹੁਕਮ ਵਿੱਚ ਰਹਿ ਕੇ ਸੇਵਾ ਨਿਭਾ ਸਕਾਂ। ਦੇਣ ਨਾ ਦਰਸ਼ਨ ਤੁਰਕਾ, ਨਾ ਤੁਸੀਂ ਤੁਰਕਾਂ ਨੂੰ ਦਰਸ਼ਨ ਦਿਓ, ਨਾ ਉਹਨਾਂ ਦੇ ਦਰਸ਼ਨ ਲਿਓ, ਇਹ ਹੁਣ ਕੋਈ ਕੰਮ ਨਹੀਂ ਰਹਿ ਗਿਆ। ਜਿਉਂ ਨੇਮ ਇਹ ਕੀਨ ਜੋ ਤੁਰਕਾ, ਜਿਹੜਾ ਧੁਰੋਂ ਹੀ ਤੁਸੀਂ ਨੇਮ ਕੀਤਾ ਸੀ ਨਾ ਗੱਦੀ 'ਤੇ ਬੈਠਦੇ ਹਾਂ ਵੀ ਅਸੀਂ ਔਰੰਗਜ਼ੇਬ ਦੇ ਮੱਥੇ ਲੱਗਣਾ ਨਹੀਂ, ਨਾ ਉਹਨੂੰ ਦਰਸ਼ਨ ਦੇਣੇ, ਇਹ ਨੇਮ ਪਾਤਸ਼ਾਹ ਜੀ ਤੁਹਾਡਾ ਪੂਰਾ ਹੋ ਗਿਆ ਹੈ ਹੁਣ ਤਾਂ। ਇਵੇਂ ਜੈ ਸਿੰਘ ਨੇ ਕਈ ਤਰ੍ਹਾਂ ਬੇਨਤੀਆਂ ਕੀਤੀਆਂ, ਬੋਲੀ ਜਾਂਦਾ ਏ, ਅਖੀਰ ਇਹਦੇ ਕੋਲ ਸੁਣ ਕੇ ਤੇ ਪਾਤਸ਼ਾਹ ਜੀ ਬਚਨ ਕਰਨ ਲੱਗੇ। ਸਤਿਗੁਰੂ ਉਠਾਏ ਲੈਣ, ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਆਪਣੇ ਨੇਤਰ ਤਾਂ ਨੂੰ ਕੀਤੇ ਤੇ ਜੈ ਸਿੰਘ ਵੱਲ ਵੇਖਿਆ। ਭੂਪਤ ਦਿਸ਼ਾ ਦੇਖ ਕਰ ਕਹਿਓ, ਰਾਜੇ ਜੈ ਸਿੰਘ ਵੱਲ ਵੇਖ ਕੇ ਅੱਠਵੇਂ ਪਾਤਸ਼ਾਹ ਕਹਿਣ ਲੱਗੇ, ਗੁਰ ਸੰਤਨ ਜੋਸ਼ ਪਾਵਨ ਚਾਹੇ। ਮਹਾਰਾਜ ਕਹਿੰਦੇ ਵੀ ਨਾਰਾਜ਼ਗੀ ਕਾਹਦੀ ਹੈ ਸਾਡੀ, ਗੁਰੂ ਸਾਹਿਬ ਤੇ ਰੱਬ ਦੇ ਜਿਹੜੇ ਸੰਤ ਜਿਹੜੀ ਚੀਜ਼ ਨੂੰ ਛੁਪਾਉਣਾ ਚਾਹੁੰਦੇ ਨੇ। ਮਹਾਰਾਜ ਸਾਹਿਬ ਨੇ ਇਹਨੂੰ ਇਸ਼ਾਰਾ ਕੀਤਾ, ਪ੍ਰਤੱਖ ਨਹੀਂ ਕਿਹਾ, ਕਹਿਣ ਲੱਗੇ ਵੀ ਜਿਹੜੀ ਚੀਜ਼ ਨੂੰ ਅਸੀਂ ਜਾਂ ਜਿਹੜੇ ਰੱਬ ਦੇ ਪਿਆਰੇ ਸੰਤ ਗੁਪਤ ਰੱਖਣਾ ਚਾਹੁੰਦੇ ਹਨ। ਸੋ ਜਗ ਕੇ ਨਰ ਚਹਿ ਵਿਦਵਾਤਾ ਮਨ, ਮਹਾਰਾਜ ਕਹਿੰਦੇ ਅਸੀਂ ਤਾਂ ਸੋਚੈ ਵੀ ਉਹ ਦੁਨੀਆਂ ਦੇ ਜਿਹੜੇ ਲੋਕ ਨੇ ਬੇਵਕੂਫ ਉਹੀ ਗੱਲ ਪ੍ਰਗਟ ਕਰਨੀ ਚਾਹੁੰਦੇ ਨੇ, ਭਾਵ ਕਿ ਅਸੀਂ ਸ਼ਕਤੀ ਮਹਾਰਾਜ ਦੇ ਕਹਿਣ ਦਾ ਭਾਵ ਹੈ ਵੀ ਲੁਕਾਉਣੀ ਚਾਹੁੰਦੇ ਹਾਂ ਵੀ ਕਰਾਮਾਤ ਨਾ ਵਿਖਾਈਏ, ਅਤੇ ਇਹ ਇਸ਼ਾਰਾ ਕਰ ਰਹੇ ਨੇ ਵੀ ਤੂੰ ਕਰਾਮਾਤ ਵੇਖਣੀ ਚਾਹੁੰਦਾ ਹੈ। ਪਰ ਇਹਨੂੰ ਮਹਾਰਾਜ ਨੇ ਸਿੱਧਾ ਐਵੇਂ ਨਹੀਂ ਕਿਹਾ, ਕਹਿੰਦੇ ਵੀ ਸੰਤ ਗੁਰੂ ਸਦਾ ਕਰਾਮਾਤਾਂ ਸ਼ਕਤੀਆਂ ਲੁਕਾ ਕੇ ਰੱਖਣੀਆਂ ਚਾਹੁੰਦੇ ਨੇ, ਪਰ ਜਗ ਦੇ ਐਸੇ ਮੂੜ ਮੂਰਖ ਲੋਕ ਨੇ ਉਹਨਾਂ ਹੀ ਸ਼ਕਤੀਆਂ ਨੂੰ ਵੇਖਿਆ ਚਾਹੁੰਦੇ ਹਨ ਪ੍ਰਗਟ ਕਰਕੇ। ਪਰ ਪੂੰਜੀ ਕਹੋ ਕਰ ਦਰਸਾਵਨ, ਇਹੋ ਜਿਹਾ ਕਹਿੰਦੇ ਇਹਨਾਂ ਲੋਕਾਂ ਦੇ ਮਨ ਵਿੱਚ ਲੋਭ ਹੈ ਵੀ ਪਰਾਏ ਦਾ ਧਨ ਜਿਹੜਾ ਹੈ ਵੀ ਇਹਦੇ ਕੋਲ ਕਿੰਨੇ ਪੈਸੇ ਹੈ, ਕਿੰਨੇ ਦਾ ਮਾਲਕ ਹੈ, ਉਹਦੇ ਦਰਸ਼ਨ ਕਰਨੇ ਚਾਹੁੰਦੇ ਹੈ, ਦੂਸਰੇ ਦੀ ਦੌਲਤ ਵੇਖਣੀ ਚਾਹੁੰਦੇ ਹਨ। ਕੋ ਆਪਣੋ ਧਨ ਦੇਹੇ ਦਿਖਾਈ, ਕੋ ਆਪਣੋ ਧਨ ਦੇਹੇ ਦਿਖਾਈ, ਅਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ ਵੀ ਕਿਹੜਾ ਧਨੀ ਹੈ, ਕਿਹੜਾ ਇਹੋ ਜਿਹਾ ਹੈ ਵੀ ਜਿਹੜਾ ਆਪਣਾ ਧਨ ਵਿਖਾਵੇ, ਆਪਣਾ ਪਰਦਾ ਨਹੀਂ ਜ਼ਾਹਰ ਕਰਦਾ ਕੋਈ,
ਵੱਡੇ ਵੱਡੇ ਖਜ਼ਾਨੇ ਵੀ ਭਰੇ ਹੋਣ ਉਹਨੂੰ ਢੱਕ ਕੇ ਰੱਖਦੇ ਨੇ, ਕਿਉਂਕਿ ਨਿਯਮ ਹੈ ਨਾ, ਧਨੀ ਲੋਕ ਪਾਤਸ਼ਾਹ ਲੋਕ ਆਪਣੀ ਮਾਇਆ ਨਹੀਂ ਸਿੱਧ ਕਰਦੇ, ਦੱਸਦੇ ਵੇਖੋ ਜਿੰਨੀ ਲੋਕ ਪੈਸੇ ਕਮਾਉਣ ਵੀ ਜਿਵੇਂ ਰੂਲ ਬਣੇ ਨੇ ਸਰਕਾਰ ਦੇ, ਉਹ 'ਚ ਵੀ ਉਹ ਘੱਟ ਤੋਂ ਘੱਟ ਹੀ ਯਤਨ ਕਰਦੇ ਆ ਵੀ ਵਿਖਾਈਏ ਵੀ ਇੰਨੇ ਕੁ ਪੈਸੇ ਹੀ ਕਮਾਉਂਦੇ ਹਾਂ। ਬਹੁਤਾ ਗੁਪਤੀ ਰੱਖਣਾ ਚਾਹੁੰਦੇ ਨੇ, ਕਿਉਂਕਿ ਭੋਜਨ ਭਜਨ ਖਜ਼ਾਨਾ ਨਾਰੀ ਤਿੰਨੋਂ ਪਰਦੇ ਕੇ ਅਧਿਕਾਰੀ, ਇਹ ਪਰਦੇ ਦੇ ਅਧਿਕਾਰੀ ਹਨ, ਭੋਜਨ ਵੀ ਭਜਨ ਵੀ ਖਜ਼ਾਨਾ ਵੀ ਅਤੇ ਇਸਤਰੀ ਵੀ ਪਰਦਾ ਹੀ ਰਹੇ, ਇਹ ਚਾਰੋਂ ਪਰਦੇ ਕੇ ਅਧਿਕਾਰੀ, ਪਰਦੇ ਵਿੱਚ ਸ਼ੋਭਦੇ ਨੇ, ਭੋਜਨ ਵੀ ਪਰਦੇ 'ਚ ਹੋਵੇ, ਭਜਨ ਵੀ ਪਰਦੇ 'ਚ ਰਹੇ, ਧਨ ਵੀ ਪਰਦੇ 'ਚ ਰਹੇ, ਔਰਤ ਦਾ ਵੀ ਪਰਦਾ ਬਣਿਆ ਰਹੇ, ਤਾਂ ਲੋਕ ਮਾਣ ਮਹਿਸੂਸ ਕਰਦੇ ਆ। ਗੁਰੂ ਨਾਨਕ ਦੇਵ ਮਹਾਰਾਜ ਅੱਠਵੇਂ ਸਰੂਪ ਕਹਿਣ ਲੱਗੇ ਵੀ ਜਿਹੜਾ ਧਨੀ ਹੁੰਦਾ ਏ ਉਹ ਆਪਣਾ ਧਨ ਕਿਸੇ ਨੂੰ ਨਹੀਂ ਵਿਖਾਉਣਾ ਚਾਹੁੰਦਾ, ਕਰ ਉਪਾਏ ਸਭ ਲਹਿੰ ਦੁਰਾਈ, ਕਿਉਂਕਿ ਕਰ ਉਪਾਏ ਸਭ ਲਹਿੰ ਦੁਰਾਈ, ਹਰ ਕੋਈ ਯਤਨ ਹੀਲਾ ਵਸੀਲਾ ਕਰਕੇ ਤੇ ਆਪਣੀ ਦੌਲਤ ਨੂੰ ਛੁਪਾ ਕੇ ਹੀ ਰੱਖਦਾ ਏ, ਧਨ ਕੋ ਦੇਖਣ ਕੇ ਕਾਰਨ, ਪਰ ਐਸੇ ਲੋਕ ਨੇ ਵੀ ਦੂਸਰੇ ਦਾ ਧਨ ਵੇਖਣ ਦੇ ਵਾਸਤੇ ਕਰੇ ਅਨੇਕ ਵਿਧ ਜੋ ਉਪਚਾਰਨ, ਅਨੇਕਾਂ ਤਰ੍ਹਾਂ ਦੀਆਂ ਕਹਿੰਦੇ ਵੀ ਅਯੋਗ ਜੁਗਤੀਆਂ, ਅਯੋਗ ਗੱਲਾਂ ਬਾਤਾਂ ਉਪਚਾਰ ਯਤਨ ਕਰਦੇ ਨੇ। ਗੁਰਾਂ ਦਾ ਕਹਿਣ ਦਾ ਭਾਵ ਇਹ ਹੈ ਵੀ ਸਾਡੇ ਕੋਲ ਗੁਰੂ ਨਾਨਕ ਦੀਆਂ ਸ਼ਕਤੀਆਂ ਦਾ ਬੇਅੰਤ ਧਨ ਹੈ, ਅਸੀਂ ਉਹ ਧਨ ਨਹੀਂ ਵਿਖਾਉਣਾ ਚਾਹੁੰਦੇ, ਪਰ ਰਾਜਾ ਜੈ ਸਿੰਘ ਜਿਹੜਾ ਉਹ ਵੇਖਣਾ ਚਾਹੁੰਦਾ ਹੈ। ਉਹਨੂੰ ਸਤਿਗੁਰੂ ਇੱਦਾਂ ਤਰੀਕੇ ਨਾਲ ਕਹਿ ਰਹੇ ਹੈ ਵੀ ਅਸ ਜਿਹੜੇ ਧਨੀ ਲੋਕ ਹੁੰਦੇ ਉਹ ਧਨ ਲੁਕਾ ਕੇ ਰੱਖਣਾ ਚਾਹੁੰਦੇ ਆ, ਪਰ ਲੋਕ ਯਤਨ ਕਰਦੇ ਆ ਵੀ ਜਿਵੇਂ ਕਿਵੇਂ ਸਾਨੂੰ ਪਤਾ ਲੱਗੇ ਵੀ ਇਹਦੇ ਕੋਲ ਕਿੰਨੀ ਕੁ ਮਾਇਆ ਏ। ਧਨੀ ਨਾ ਆਛੋ ਮਨ ਹੈ ਤਾਹੀ, ਪਰ ਇਹ ਗੱਲ ਹੈ ਵੀ ਜੇ ਕੋਈ ਕਿਸੇ ਨੂੰ ਪੁੱਛੀ ਜਾਵੇ, ਕੋਈ ਆਖੀ ਜਾਵੇ ਵੀ ਖਜ਼ਾਨਾ ਦੱਸ, ਤਾਂ ਧਨੀ ਲੋਕ ਉਹ ਸ਼ਾਹੂਕਾਰ ਮਾਇਆਧਾਰੀ ਇਸ ਗੱਲ ਨੂੰ ਚੰਗਿਆ ਨਹੀਂ ਮੰਨਦੇ, ਉਹ ਕਹਿੰਦੇ ਤੂੰ ਕੀ ਲੈਣਾ ਮੇਰੇ ਪੈਸੇ ਪੁੱਛ ਕੇ, ਤੈਨੂੰ ਕੀ ਇਹਦੇ ਨਾਲ ਮਤਲਬ ਹੈ, ਉਹ ਚੰਗਾ ਨਹੀਂ ਮੰਨਦੇ ਜੇ ਕੋਈ ਯਤਨ ਕਰੇ ਕਿਸੇ ਦੇ ਖਜ਼ਾਨੇ ਨੂੰ ਵੇਖਣ ਵਾਸਤੇ। ਅਨਸਾਰੀ ਹੋਏ ਦੁੱਖ ਤਿਸ ਨਾਹੀ, ਹਾਂ ਅਨਸਾਰੀ ਹੋਏ ਦੁੱਖ ਤਿਸ ਨਾਹੀ, ਪਰ ਜੇ ਅਨਸਾਰੀ ਹੋਵੇ ਭਾਵ ਕਿ ਪਰਾਇਆ ਧਨ ਵੇਖਣ ਦੀ ਚਾਹ ਨਾ ਜੇ ਕੋਈ ਰੱਖੇ, ਜੇ ਕੋਈ ਇੱਛਾ ਨਾ ਰੱਖੇ ਤਾਂ ਫੇਰ ਉਹਨੂੰ ਕੋਈ ਦੁੱਖ ਨਹੀਂ ਹੁੰਦਾ। ਕਹਿਓ ਗੁਰੂ ਕੋ ਸਮਝਿਓ ਰਾਏ, ਤੇ ਜਿਹੜਾ ਕਹਿੰਦੇ ਗੁਰੂ ਸਾਹਿਬ ਨੇ ਵਜਨ ਕੀਤਾ ਨਾ, ਜੈ ਸਿੰਘ ਰਾਜਾ ਸੀ, ਹੁਣ ਰਾਜੇ ਲੋਕ ਵੀ ਬੜੇ ਚਲਾਕ ਹੁੰਦੇ ਆ, ਐਵੇਂ ਕਿ ਨਹੀਂ ਕੁਰਸੀ 'ਤੇ ਬੈਠਾ ਜਾਂਦਾ, ਬੜੀਆਂ ਚਤੁਰਾਈਆਂ ਨੇ, ਇਹ ਇਕੱਲਾ ਬੰਦਾ ਹਜ਼ਾਰਾਂ ਲੱਖਾਂ ਕਰੋੜਾਂ ਨੂੰ ਮੂਰਖ ਬਣਾ ਕੇ ਫੇਰ ਕੁਰਸੀ 'ਤੇ ਬੈਠਦਾ, ਉਹ ਕਿੰਨੇ ਚਲਾਕ ਹੋਣਗੇ। ਅਤੇ ਜੈ ਸਿੰਘ ਚਲਾਕ ਸੀ, ਚੁਸਤ ਸੀ, ਗੁਰੂ ਸਾਹਿਬ ਦਾ ਪ੍ਰਮਾਣ ਸਮਝ ਗਿਆ ਵੀ ਮਹਾਰਾਜ ਸਾਹਿਬ ਜੋ ਮੈਂ ਕਰਾਂ ਵੇਖ ਮਾਤ ਪਰਖਣ ਦੀ ਗੱਲ ਕੀਤੀ ਉਹਦੇ ਵੱਲ ਇਸ਼ਾਰਾ ਕਰ ਰਹੇ ਨੇ। ਪਰ ਫੇਰ ਵੀ ਜਿਹੜੀ ਗੱਲ ਚਿੱਤ ਵਿੱਚ ਕੀਤੀ ਸੀ ਨਾ ਵੀ ਪਰਖ ਕਰਨੀ ਹੈ, ਉਹ ਚਾਅ ਉਸੇ ਤਰ੍ਹਾਂ ਹੀ ਰੱਖਿਆ, ਇਹਦੇ ਮਨ 'ਚ ਹੈ ਵੀ ਕੋਈ ਨਹੀਂ ਪਾਤਸ਼ਾਹ ਕੋਈ ਗਲਤੀ ਮੰਨ ਲਵਾਂਗੇ, ਜੇ ਕੋਈ ਨਾਰਾਜ਼ ਵੀ ਹੋਣਗੇ। ਹੱਥ ਜੋੜ ਕਰ ਅਰਜ਼ ਗੁਜ਼ਾਰੀ, ਉਹ ਗੱਲ ਨੂੰ ਸੁਣ ਕੇ ਫਿਰ ਵੀ ਹੱਥ ਜੋੜ ਕੇ ਗੁਰੂ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਜੈ ਸਿੰਘ ਰਾਜਾ ਕਹਿਣ ਲੱਗਾ, ਮਹਾਰਾਜ ਹੁਣ ਕਿਰਪਾ ਕਰੋ, ਅੰਤਹਿਪੁਰ ਜਿਹੜਾ ਹੈ ਮੇਰੀਆਂ ਰਾਣੀਆਂ ਸਭ ਰਣਵਾਸ ਆਪ ਜੀ ਦੇ ਦਰਸ਼ਨ ਦਿਦਾਰੇ ਕਰਨ ਦੀ ਇੱਛਾ ਰੱਖ ਰਹੀਆਂ ਨੇ, ਰਾਵਰ ਕੇ ਦਰਸ਼ਨ ਕੋ ਬਾਂਚ, ਪਾਤਸ਼ਾਹ ਜੀ ਤੁਹਾਡੇ ਦਰਸ਼ਨ ਕਰਨ ਦੀ ਉਹਨਾਂ ਦੇ ਅੰਦਰ ਚਾਹਨਾ ਹੈ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਿਲਾਂ ਜਾ ਕੇ ਦਰਸ਼ਨ ਦੇਣ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗਾ ਹਰ ਕੋਈ ਤੁਹਾਡੀ ਵਡਿਆਈ ਤੁਹਾਡਾ ਜਸ ਜਾ ਕੇ ਰਾਣੀਆਂ ਮੇਰੀਆਂ ਕੋ ਵੀ ਰਾਜਾ ਕਹਿੰਦਾ ਕਰਦੇ ਨੇ, ਸਾਰੇ ਤੁਹਾਡੀ ਮਹਿਮਾ ਕਹਿੰਦੇ ਨੇ, ਅਤੇ ਤੁਹਾਡੇ ਗੁਣ ਸੁਣ ਸੁਣ ਕੇ ਉਹਨਾਂ ਦੇ ਚਿੱਤ ਵਿੱਚ ਵੀ ਇੱਛਾ ਬਣੀ ਆ ਵੀ ਅਸੀਂ ਬਾਲਾ ਪ੍ਰੀਤਮ ਦੇ ਦਰਸ਼ਨ ਕਰੀਏ, ਸੇਵਾ ਕਰੀਏ ਹੱਥੀ। ਤੇ ਜੈ ਸਿੰਘ ਕਹਿੰਦਾ ਮਹਾਰਾਜ ਮੈਂ ਇਸੇ ਕਰਕੇ ਰਣਵਾਸ ਦੇ ਵਿੱਚ ਜਿੱਥੇ ਰਾਣੀਆਂ ਨਿਵਾਸ ਰੱਖਦੀਆਂ ਚੰਗੀ ਤਰ੍ਹਾਂ ਤਿਆਰੀ ਕਰਾ ਕੇ ਲੋਕ ਆਇਓ ਤੁਮ ਪਾਸ, ਤੇ ਮਹਾਰਾਜ ਸਭ ਕੁਝ ਵੇਖ ਕੇ ਵੀ ਹੁਣ ਤਿਆਰੀ ਹੈ ਤੇ ਗੁਰੂ ਸਾਹਿਬ ਜੀ ਦੀ ਸੇਵਾ ਕਰਨੀ ਚਾਹੀਦੀ, ਹੁਣ ਤੁਹਾਡੇ ਪਾਸ ਆਇਆ ਹਾਂ। ਅਵਗਿਆ ਸ਼ਮਾ ਕਰੀਜੈ, ਤੇ ਮਹਾਰਾਜ ਜੇ ਕੋਈ ਅਵਗਿਆ ਹੋਈ ਹੋਵੇ, ਕੋਈ ਭੁੱਲ ਕੋਈ ਗਲਤੀ, ਉਹ ਤਾਂ ਤੁਸੀਂ ਬਖਸ਼ੀ ਦੇਣਾ ਕਰੋ, ਬਖਸ਼ਿੰਦ ਹੋ। ਦਾਸ ਜਾਨ ਨਿਜ ਬਿਰਧ ਰਖੀਜੈ, ਆ ਤੁਹਾਡੇ ਮਹਾਰਾਜ ਸੇਵਕ ਹੀ ਹੈ, ਜੈ ਸਿੰਘ ਕਹਿੰਦਾ ਤੁਹਾਡੇ ਚਰਨਾਂ ਦੀ ਧੂੜ ਹੈ, ਸਤਿਗੁਰੂ ਕਿਰਪਾ ਕਰੋ ਸਾਡੇ ਤੇ ਮਿਹਰ ਕਰੋ। ਦਰਸ ਦੇਖ ਬੇ ਚਾਹ ਅਭਿਸ਼ੇਖਨ, ਪਾਤਸ਼ਾਹ ਤੁਹਾਡਾ
ਬੜਾ ਬਿਰਧੀ ਆਪਣੇ ਸੇਵਕਾਂ ਨੂੰ ਬਖਸ਼ਣਹਾਰ ਹੈ। ਵਿਸ਼ੇਸ਼ ਕਰਕੇ ਰਾਣੀਆਂ ਮੇਰੀਆਂ ਤੁਹਾਡੇ ਦਰਸ਼ਨ ਕਰਿਆ ਚਾਹੁੰਦੀਆਂ ਹਨ। ਸਭ ਹੀ ਕਰੇ ਪੰਥ ਕੋ ਦੇਖਣ, ਮਹਾਰਾਜ ਸਾਰੀਆਂ ਇੱਧਰ ਤੁਹਾਡਾ ਰਾਹ ਵੇਖ ਰਹੀਆਂ ਨੇ। ਕਦੋਂ ਮਹਾਰਾਜ ਆਉਣ, ਟਿਕ ਟਿਕੀ ਲਾ ਕੇ ਤੁਹਾਡੇ ਰਾਹਾਂ ਦੇ ਉਹਨਾਂ ਨਿਗਾਹ ਵਿਛਾਈ ਹੋਈ ਹੈ। ਆਪਣੀ ਨਿਗਾਹ ਦੀ ਛੇਜਾ ਦੇ ਨਾਲ ਤੁਹਾਨੂੰ ਚਾਹ ਰਹੀਆਂ ਨੇ। ਪੂਰਨ ਪੁਰਖ ਪ੍ਰੇਮ ਕੇ ਬਸ ਹੋ, ਤੇ ਇਹ ਵੀ ਉਹਨਾਂ ਦੇ ਮਨ 'ਚ ਵਿਸ਼ਵਾਸ ਹੈ ਵੀ ਆਪ ਭਾਵੇਂ ਵੱਡੇ ਹੋ, ਤੁਹਾਡੇ 'ਤੇ ਕਿਸੇ ਦਾ ਜ਼ੋਰ ਨਹੀਂ ਚੱਲ ਸਕਦਾ, ਪਰ ਪ੍ਰੇਮ ਦੇ ਮਹਾਰਾਜ ਵਸ ਹੋ। ਪ੍ਰੇਮ ਦੀ ਖਿੱਚ ਜਿਹੜੀ ਹੈ ਨਾ, ਉਹ ਤੁਸੀਂ ਮੰਨ ਲੈਂਦੇ ਹੋ, ਅਤੇ ਸਭ ਪ੍ਰੇਮ ਕਰਕੇ ਰਾਣੀਆਂ ਮੇਰੇ ਸਮੇਤ ਆਪ ਜੀ ਦੇ ਦਰਸ਼ਨ ਆਪਣੇ ਘਰ ਵਿੱਚ ਕਰਿਆ ਚਾਹੁੰਦੀਆਂ ਹਨ। ਸਿਮਰਨ ਕੇਰ ਸ਼੍ਰੋਮਣ ਲਸ ਹੋ, ਤੇ ਮਹਾਰਾਜ ਤੁਸੀਂ ਸਾਰਿਆਂ ਤੋਂ ਇਹ ਸ਼੍ਰੋਮਣੀ ਹੋ, ਲਸੂ ਲਸੂ ਬੜੇ ਸੋਭਾ ਪਾ ਰਹੇ ਹੋ, ਚਮਕ ਰਹੇ ਹੋ। ਚਰਨਾ ਬੁਝ ਕੋ ਪਾਏ ਨਿਕੇਤ, ਇਹ ਪੁਰਾਣੇ ਇੱਦਾਂ ਸ਼ਬਦ ਬੋਲਦੇ ਹੁੰਦੇ ਸਨ ਵੀ ਬਹੁਤਾ ਲਸ਼ ਲਸ਼ ਕਰ ਰਿਹਾ, ਵੀ ਬਹੁਤਾ ਚਮਕ ਰਿਹਾ ਹੈ, ਬਹੁਤਾ ਫੱਬ ਰਿਹਾ, ਅਤੇ ਸ਼ਬਦ ਕਵੀ ਜੀ ਨੇ ਵਰਤਿਆ ਵੀ ਮਹਾਰਾਜ ਸਭ ਤੋਂ ਸੁੰਦਰ ਅਤੇ ਸ਼੍ਰੋਮਣੀ ਹੋ, ਤੁਹਾਡੇ ਕਮਲ ਵਰਗੇ ਜਿਹੜੇ ਚਰਨ ਨੇ ਉਹ ਮੇਰੇ ਘਰ ਵਿੱਚ ਪੈ ਜਾਣ। ਮੁਝਕੋ ਸਭ ਪਰਿਵਾਰ ਸਮੇਤ, ਹਾਂ ਮੇਰਾ ਅਤੇ ਮੇਰਾ ਪਰਿਵਾਰ ਸਾਰਾ ਹੀ ਆਪ ਜੀ ਦੇ ਚਰਨਾਂ ਦੀ ਸੇਵਾ ਕਰਨੀ ਚਾਹੁੰਦਾ ਹੈ। ਕਿਰਤਾਰਥ ਦੀਨਾ ਨਾਥ, ਇਹ ਦੀਨਾਂ ਦੇ ਮਾਲਕ, ਗਰੀਬਾਂ ਨੇ ਮਾਣਿਆਂ ਦੇ ਮਾਲਕ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਕਿਰਪਾ ਕਰੋ ਮੇਰੇ ਤੇ, ਰਾਜਾ ਬੇਨਤੀਆਂ ਕਰਦਾ ਹੈ। ਸਿਰ ਪਰ ਧਰੋ ਸੁਕਰਨਾ ਹਾਥ, ਮੇਰੇ ਸਿਰ ਤੇ ਮੇਰ ਭਰਿਆ ਹੱਥ ਰੱਖ ਦਿਓ ਮਹਾਰਾਜ, ਤਰਸ ਕਰੋ ਜੇ ਭੁੱਲ ਹੈ ਕੋਈ ਤਾਂ ਬਖਸ਼ ਲਿਓ। ਆਪਣੋ ਜਾਨ ਸੰਭਾਰਨ ਕਰੀਏ, ਮਹਾਰਾਜ ਤੁਹਾਡੇ ਹੀ ਹੈ, ਅਸੀਂ ਜੈ ਸਿੰਘ ਬੇਨਤੀਆਂ ਕਰੀ ਹੋਈ ਜਾਂਦਾ ਹੈ, ਕਹਿੰਦਾ ਮਹਾਰਾਜ ਤੁਹਾਡੇ ਹੀ ਹੈ, ਤੁਸੀਂ ਬਖਸ਼ਣਾ ਜੇ ਕੋਈ ਗਲਤੀ ਹੈ, ਸੰਭਾਲ ਕਰੋ ਸਾਨੂੰ ਮਹਾਰਾਜ, ਸਾਡੇ ਘਰ ਵਿੱਚ ਚਰਨ ਪਾਓ, ਸੇਵਾ ਦਾ ਮੌਕਾ ਦਿਓ। ਵਿਘਨ ਅਨੇਕਨ ਕੋ ਪਰ ਹਰੀਏ ਹੈ, ਤੇ ਸਤਿਗੁਰੂ ਜੀ ਅਨੇਕਾਂ ਹੀ ਜਿਹੜੇ ਵਿਘਨ ਪਏ ਆ ਸਾਡੇ ਜੀਵਨ 'ਚ, ਸੇਵਾ ਦਾ ਸਮਾਂ ਦੇ ਕੇ ਸਾਰੇ ਪਰਿਵਾਰ ਨੂੰ ਵਿਘਨ ਨਾਸ਼ ਕਰ ਦਿਓ। ਯਥਾ ਪੁੱਤਰ ਨਿਜ ਪਿਤਾ ਗਾਰੀ, ਤੇ ਜਿਵੇਂ ਮਹਾਰਾਜ ਪੁੱਤਰ ਆਪਣੇ ਪਿਤਾ ਦੇ ਅੱਗੇ ਬੇਨਤੀਆਂ ਕਰਦਾ ਹੈ। ਕਰਹੇ ਅਵਗਿਆ ਸੁਮਤ ਬਿਸਾਰੀ, ਜੇ ਕੋਈ ਨਿਆਣਾ ਗਲਤੀ ਕਰੇ ਤਾਂ ਮਾਪੇ ਜਿਹੜੇ ਆ ਉਹਨੂੰ ਸਮਝਾਉਂਦੇ ਨੇ, ਪਿਓ ਉਹਨੂੰ ਸਿੱਖਿਆ ਦਿੰਦਾ, ਉਹਨੂੰ ਚੰਗੀ ਸਮਤ ਦਿੰਦਾ ਏ, ਉਹਦੀ ਅਵਗਿਆ ਨੂੰ ਨਹੀਂ ਚੇਤੇ ਰੱਖਦਾ, ਉਹ ਇਹ ਨਹੀਂ ਵੇਖਦਾ ਵੀ ਮੇਰੇ ਬੱਚੇ ਨੇ ਹੁਣ ਆਹ ਗਲਤੀ ਕੀਤੀ, ਅੱਗੇ ਨਾ ਕਰੇ, ਇਸ ਲਈ ਉਹਨੂੰ ਸਮਝਾਉਂਦਾ ਹੈ ਬਿਠਾ ਕੇ ਵੀ ਪੁੱਤਰਾ ਇੱਦਾਂ ਨਹੀਂ ਕਰੀਦਾ। ਤੇ ਜੈ ਸਿੰਘ ਕਹਿੰਦਾ ਮਹਾਰਾਜ ਇਸੇ ਤਰ੍ਹਾਂ ਕਹੋ ਪਿਤਾ ਸੋ ਪ੍ਰਸੰਨਤਾ ਠਾਨ, ਵੇਖੋ ਜਿਹੜਾ ਬਾਪ ਹੈ ਉਹ ਫੇਰ ਵੀ ਆਪਣੇ ਬੱਚੇ ਦੇ ਪ੍ਰਸੰਨਤਾ ਹੀ ਰੱਖਦਾ, ਕਹਿੰਦਾ ਫੇਰ ਕੀ ਹੋ ਗਿਆ ਨਿਆਣਾ, ਇਹ ਗਲਤੀ ਕਰ ਲਈ ਫੇਰ ਕੀ ਨਿਆਣੇ ਕਰਦੇ ਆ, ਉਹ ਫਿਰ ਇੱਦਾਂ ਪੜਦਾ ਜਿਹਾ ਪਾ ਦਿੰਦੇ ਮਾਪੇ, ਉਹ ਦੂਜਿਆਂ ਵਾਸਤੇ ਤਾਂ ਗਲਤ ਹੋਊਗਾ ਬੱਚਾ, ਦੂਜੇ ਸਾਰੇ ਰਲ ਕੇ ਕਹਿਣਗੇ ਇਹਨੇ ਗਲਤ ਕੀਤਾ, ਇਹਨੇ ਇਹ ਕੀਤਾ, ਉਹਦੇ ਮਾਂ ਪਿਓ ਨੂੰ ਪੁੱਛੋ ਕਹਿੰਦੇ ਕਿੱਥੇ ਸਾਡਾ ਬੱਚਾ, ਇਹਨੂੰ ਨਿਆਣੇ ਨੂੰ ਸਮਝੀ ਕੋਈ ਨਹੀਂ, ਕੁਝ ਨਹੀਂ ਕੀਤਾ ਇਹਨੇ, ਉਹਨਾਂ ਦੀ ਭਾਵਨਾ ਇਹੋ ਜਿਹੀ ਹੁੰਦੀ ਹੈ। ਜੈ ਸਿੰਘ ਇਹੀ ਕਹਿ ਰਿਹਾ ਮਹਾਰਾਜ ਜੇ ਬੱਚੇ ਕਦੇ ਗਲਤੀ ਕਰ ਲੈਣ ਤਾਂ ਜਿਹੜਾ ਬਾਪ ਹੈ ਨਾ ਜਿਹੜਾ ਪਿਤਾ ਇਹ ਉਹ ਚੰਗੀ ਅਕਲ ਦਿੰਦਾ ਏ, ਫਿਰ ਵੀ ਖੁਸ਼ ਰਹਿੰਦਾ ਏ, ਤੇ ਪਿਛਲੀ ਭੁੱਲ ਨਹੀਂ ਚਿਤਾਰਦਾ। ਅਵਗੁਣ ਜਾਣ ਹਿਰਦੈ ਨਹਿ ਅੰਨ ਹੈ, ਤਾਂ ਕੋਈ ਅਵਗੁਣ ਜਾਣ ਕੇ ਉਹ ਦਿਲ ਵਿੱਚ ਨਹੀਂ ਵਾਰ ਵਾਰ ਲਿਆਉਂਦਾ ਵੀ ਇਹਨੇ ਆਹ ਕੀਤਾ, ਉਹ ਪੱਲੇ ਨਹੀਂ ਗੰਢ ਨਹੀਂ ਬੰਨਦਾ, ਆਪਣੇ ਪੁੱਤਰ ਦੀ ਗਲਤੀ ਨੂੰ ਵਿਸਾਰ ਹੀ ਦਿੰਦਾ ਏ। ਇਸ ਪ੍ਰਕਾਰ ਜੇ ਜਾਣੋ ਮੋਹਿ, ਇਸੇ ਤਰ੍ਹਾਂ ਮਹਾਰਾਜ ਅਸੀਂ ਧਰਮ ਵੱਲੋਂ ਤੁਹਾਡੇ ਬੱਚੇ ਹੀ ਹੈ, ਸਰੀਰ ਕਰਕੇ ਭਾਵੇਂ ਵੱਡੇ ਹਾਂ, ਉਹ ਤਾਂ ਮਹਾਰਾਜ ਤੁਸੀਂ ਸਾਡੇ ਗੁਰੂ ਪਾਤਸ਼ਾਹ ਹੀ ਹੋ ਨਾ, ਪਿਤਾ ਹੀ ਹੋ ਸਾਡੇ, ਅਤੇ ਜੇ ਮੇਰੇ 'ਚ ਵੀ ਕੋਈ ਅਵਗਣ ਹੈ ਤਾਂ ਆਪਣਾ ਬੱਚਾ ਸੇਵਕ ਜਾਣ ਕੇ ਬਖਸ਼ ਲੈਣਾ ਕਰੋ। ਤਾਓ ਹਮਰੋ ਸਭ ਵਿਧ ਭਲ ਹੋਹਿ, ਜੇ ਤੁਸੀਂ ਬਖਸ਼ੋਗੇ ਤਾਂ ਸਾਡਾ ਹਰ ਤਰ੍ਹਾਂ ਕਰਕੇ ਭਲਾਈ ਹੋਵੇਗਾ। ਅਵਗਣ ਮਨ ਮਹਿ ਕੋ ਨਾ ਚਿਤਾਰੋ, ਸਾਡੇ ਅਵਗਣਾਂ ਨੂੰ, ਮੇਰੀਆਂ ਗਲਤੀਆਂ ਨੂੰ, ਜੈ ਸਿੰਘ ਕਹਿੰਦਾ ਮੇਰੇ ਗੁਨਾਹਾਂ ਨੂੰ ਚੇਤੇ ਨਾ ਕਰੋ ਹੁਣ। ਪਿਤਾ ਸਮਾਨ ਸਦਾ ਪ੍ਰਤਪਾਲ, ਸਦਾ ਪਿਤਾ ਦੇ ਵਾਂਗ ਮਹਾਰਾਜ ਸਾਡੀ ਪ੍ਰਤਪਾਲਣਾ ਕਰੋ, ਅਸੀਂ ਤੁਹਾਡੇ ਬੱਚੇ ਆ, ਨਿਆਣੇ ਆ, ਤੁਸੀਂ ਸਾਨੂੰ ਸੰਭਾਲੋ। ਅਮਰਣ ਵਾਸੇ ਪੂਰੋ ਆਸਾ, ਤੇ ਕਿਰਪਾ ਕਰੋ ਰਣ ਵਾਸ, ਜਿੱਥੇ ਰੰਗ ਮਹਿਲ ਹੈ, ਜਿੱਥੇ ਰਾਣੀਆਂ ਰਹਿੰਦੀਆਂ ਨੇ, ਉੱਥੇ ਜਾ ਕੇ ਰਾਣੀਆਂ ਦੀ ਦਰਸ਼ਨ ਦੇ ਕੇ ਆਸਾ ਪੂਰੀ ਕਰੋ। ਮੈਂ ਦੇ ਕਰ ਆਇਓ ਪਰਵਾਸਾ, ਤੇ ਮਹਾਰਾਜ ਮੈਂ ਉਹਨਾਂ ਨੂੰ ਪਰਿਭਾਸ਼ਾ ਦੇ ਕੇ ਆਇਆ ਵੀ ਗੁਰੂ ਗਰੀਬ ਨਵਾਜ ਬੜੇ ਕਿਰਪਾਲੂ ਨੇ, ਉਹ ਜ਼ਰੂਰ ਆਉਣਗੇ ਇਸ ਭਰੋਸੇ ਤੇ। ਹਰਿ ਕ੍ਰਿਸ਼ਨ ਸੁਣੇ ਬਚ ਦੀਨ, ਜਦੋਂ ਏਦਾਂ ਬਹੁਤਾ ਹੀ ਦੀਨ ਹੋ ਕੇ ਜੈ
ਐਸੇ ਕੰਨਾਂ ਹੀ ਸਮਾਂ ਬੇਨਤੀਆਂ ਹੀ ਕਰੀ ਗਿਆ, ਹੱਥ ਹੀ ਜੋੜੀ ਗਿਆ ਤੇ ਦੀਨ ਬਣਿਆ ਵੇਖ ਕੇ ਅੱਠਵੇਂ ਪਾਤਸ਼ਾਹ ਨੇ। ਫੇਰਿਓ ਜਾਏ ਨਾ ਬਾਕ ਪ੍ਰਵੀਨ, ਮਹਾਰਾਜ ਕਹਿੰਦੇ ਬੜਾ ਪ੍ਰਵੀਨ ਸਿਆਣਾ ਹੈ ਵੀ ਚਲੋ ਭੁੱਲਾਂ ਵੀ ਤਾਂ ਹੁੰਦੀਆਂ ਹੀ ਆ, ਜਿਹਨੇ ਸਾਨੂੰ ਪਰਖਣਾ ਚਾਹਿਆ। ਕਹਿੰਦੇ ਇਹਦਾ ਬਚਨ ਵੀ ਮੋੜਿਆ ਨਹੀਂ ਜਾਂਦਾ, ਇਹ ਪ੍ਰੇਮ ਬਹੁਤਾ ਕਰ ਰਿਹਾ ਹੈ ਸਾਡੇ ਨਾਲ। ਜੈ ਗੁਰਨਾਥ ਕੀਨ ਸੁਣ ਬਿਨਤੀ, ਇਹਦੀਆਂ ਬੇਨਤੀਆਂ ਕੀਤੀਆਂ ਸੁਣ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਪ੍ਰਕਾਰਤ ਜੀ ਗੁਰ ਗਿਣਤੀ, ਗੁਰਾਂ ਨੇ ਉਹ ਚਿੰਤਾ ਉਹ ਗਿਣਤੀ ਮਿਣਤੀ ਜਿਹੜੀ ਪਹਿਲਾਂ ਕਰ ਰਹੇ ਸਨ ਉਹ ਸਾਰੀ ਤਿਆਗ ਦਿੱਤੀ ਦਿਲ ਵਿੱਚੋਂ। ਹੋਏ ਤਿਆਰ ਚੱਲਣ ਕਹੋ ਸਾਥ, ਮਹਾਰਾਜ ਰਾਜੇ ਦੇ ਨਾਲ ਹੀ ਚੱਲਣ ਵਾਸਤੇ ਦੇ ਮਹਿਲਾਂ ਦੇ ਵਿੱਚ ਤਿਆਰ ਹੋ ਗਏ। ਹਰਖ ਹੇਰਤ ਨਰਨਾਥ, ਤੇ ਜਿਹੜਾ ਨਰਨਾਥ ਪਰਜਾ ਦਾ ਰਾਜਾ ਜੈ ਸਿੰਘ ਮਿਰਜ਼ਾ ਜਦੋਂ ਇਹਨੇ ਵੇਖਿਆ ਵੀ ਸਤਿਗੁਰੂ ਤਿਆਰ ਨੇ, ਜਾਣ ਵਾਸਤੇ ਹਮੀ ਭਰ ਦਿੱਤੀ ਹੈ, ਬਹੁਤਾ ਖੁਸ਼ੀ ਦੇ ਨਾਲ ਭਰ ਗਿਆ, ਰੋਮ ਰੋਮ ਕਰਕੇ ਖਿੜ ਗਿਆ। ਬਹਿਰ ਆਏ ਬੈਠੇ ਗੁਣ ਖਾਨੀ, ਗੁਣਾਂ ਦੀ ਖਾਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਅੰਦਰ ਜਿਹੜੇ ਘਰ ਦੇ ਕਮਰੇ 'ਚ ਬੈਠੇ ਬਰਾਜੇ ਸਨ ਉੱਥੋਂ ਬਾਹਰ ਆਪਣੇ ਤਖ਼ਤ 'ਤੇ ਆ ਕੇ ਬਿਰਾਜਮਾਨ ਹੋ ਗਏ। ਦਾਸਨ ਤੇ ਮੰਗਵਾਏ ਪਾਣੀ, ਆਪਣੇ ਸੇਵਕਾਂ ਨੂੰ ਕਹਿੰਦੇ ਜਲ ਲੈ ਕੇ ਆਓ ਵੀ ਅਸੀਂ ਜਲ ਵਰਤਣਾ ਚਾਹੁੰਦੇ ਹਾਂ। ਘਰ ਹਰ ਚਰਨ ਪਖਾਰਨ ਕਰੇ, ਮਹਾਰਾਜ ਨੇ ਚਰਨ ਧੋਤੇ, ਫਿਰ ਆਪਣੇ ਕਰ ਕਮਲ ਹੱਥਾਂ ਨੂੰ ਜਲ ਦੇ ਨਾਲ ਸਾਫ਼ ਕੀਤਾ। ਬਦਨ ਪਖਾਰਿਓ ਅੰਜਲ ਭਰੇ, ਆਪਣਾ ਚਿਹਰਾ ਕਮਲ ਵਰਗਾ ਬੁੱਕ ਭਰ ਭਰ ਕੇ ਜਲ ਦੇ ਛਿੱਟੇ ਮਾਰ ਕੇ ਮਹਾਰਾਜ ਨੇ ਆਪਣਾ ਮੁਖਾਰ ਬਿੰਦ ਵੀ ਇਸ਼ਨਾਨ ਕਰਾਇਆ ਧੋਤਾ। ਰੁਮਾਲ ਪੂੰਛ ਪੋ ਕੀਨ, ਤੇ ਰੁਮਾਲ ਦੇ ਨਾਲ ਜੋ ਗਲ ਵਿੱਚ ਪੱਲਾ ਰੱਖਦੇ ਸਨ ਮਹਾਰਾਜ ਨੇ ਆਪਣਾ ਚਿਹਰਾ ਆਪਣੇ ਹੱਥ ਸਾਫ਼ ਕੀਤੇ ਪੂੰਝੇ ਹਨ। ਸਿਰ ਚਿਹਰਾ ਬੰਦਿਓ ਦੁੱਤ ਪੀਨ, ਤੇ ਫਿਰ ਗਰੀਬ ਨਵਾਜ਼ ਸਤਿਗੁਰੂ ਜੀ ਤਿਆਰ ਹੋਏ ਨੇ, ਚੀਰਾ ਬੰਦਿਓ ਦੁੱਤ ਪੀਨ, ਸਿਰ ਦੇ ਉੱਤੇ ਬਹੁਤ ਸੁੰਦਰਤਾ ਦੇ ਨਾਲ ਭਿੱਜਾ ਹੋਇਆ ਦਸਤਾਰਾ ਦਮਾਲਾ ਮਹਾਰਾਜ ਨੇ ਸਜਾ ਲਿਆ। ਉੱਪਰ ਸੁੰਦਰ ਜਿਗਾ ਸੁਧਾਰੀ, ਤੇ ਉਸ ਦਸਤਾਰ ਦੇ ਉੱਤੇ ਗਰੀਬ ਨਵਾਜ਼ ਜੀ ਨੇ ਬਹੁਤ ਸੋਹਣੀ ਜਿਗਾ ਸੁਭਾਏ ਮਾਨ ਕਰ ਲਈ। ਕੰਚਨਮਏ ਹੀਰਨ ਮੁੱਲ ਭਾਰੀ, ਜਿਸ ਜਿਗਾ ਦੇ ਵਿੱਚ ਬਹੁਤ ਸੋਨੇ ਦੇ ਅਤੇ ਫਿਰ ਸੋਨਾ ਲੱਗਾ ਹੈ, ਉੱਤੇ ਹੀਰੇ ਪੰਨੇ ਲਾਲ ਲੱਗੇ ਨੇ ਭਾਰੀ ਮੁੱਲ ਦੇ। ਸ੍ਰੀ ਗੁਰ ਕੇ ਸਿਰ ਪਰ ਸ਼ੁਭ ਸਾਜੇ, ਮਹਾਰਾਜ ਸਾਹਿਬ ਦੇ ਸੀਸ ਤੇ ਭਾਰੀ ਮੁੱਲ ਦਾ ਇਹ ਜਗ੍ਹਾ ਹੀਰਿਆਂ ਨਾਲ ਜੜਤ ਬੜੀ ਸੋਹਣੀ ਸ਼ੋਭਾ ਪਾਉਂਦੀ ਜੱਚ ਰਹੀ ਹੈ। ਬਰਸ ਰੂਪ ਤੇ ਰਤਨ ਬਿਰਾਜੇ, ਤੇ ਗੁਰੂ ਗਰੀਬ ਨਵਾਜ ਸਾਹਿਬ ਜੀ ਦਾ ਬਰ ਸ੍ਰੇਸ਼ਟ ਸਰੂਪ ਹੈ ਤੇ ਰਤਨ ਬਿਰਾਜੇ, ਤੇ ਜਿਹੜੇ ਮੰਨ ਲਓ ਵੀ ਜਿਵੇਂ ਰਤਨ ਹੀ ਹੋਵੇ ਨਾ ਕੋਈ, ਐਵੇਂ ਮਹਾਰਾਜ ਦਾ ਸੋਹਣਾ ਸਰੂਪ ਫੱਬ ਰਿਹਾ, ਜਾਂ ਸਤਿਗੁਰਾਂ ਦੇ ਸਰੀਰ ਤੇ ਦਸਤਾਰ ਦੇ ਪਹਿਨੇ ਹੋਏ ਰਤਨ ਫੱਬ ਰਹੇ ਨੇ। ਸੂਖਮ ਅੰਬਰ ਕੋ ਜਾਮਾ, ਬਹੁਤਾ ਹੀ ਬਰੀਕ ਸੂਤ ਦਾ ਕੱਪੜੇ ਦਾ ਬਣਿਆ ਹੋਇਆ ਸੋਹਣਾ ਜਾਮਾ ਚੋਲਾ ਅੱਠਵੇਂ ਪਾਤਸ਼ਾਹ ਨੇ ਪਹਿਨੇ ਆ। ਗੋਟਾ ਲੱਗਿਓ ਦੋ ਪੂਲ ਪਿਰਾਮਾ, ਤੇ ਬੜਾ ਸੋਹਣਾ ਮਹਾਰਾਜ ਸਾਹਿਬ ਜੀ ਨੇ ਦੋ ਪੱਲਿਆਂ ਵਾਲਾ ਜਿਹਨੂੰ ਗੋਟਾ ਲੱਗਿਆ ਹੈ ਇਹ ਪਰਨਾ ਮਹਾਰਾਜ ਸਾਹਿਬ ਨੇ ਆਪਣੇ ਮੋਢੇ ਤੇ ਰੱਖ ਲਿਆ। ਨਹੀਂ ਪਾਇਨ ਪਾਏ ਭਲੇਰੀ, ਤੇ ਸੋਹਣਾ ਜੋੜਾ ਸੋਹਣੀ ਜੁੱਤੀ ਚਰਨਾਂ ਦੇ ਵਿੱਚ ਪਾ ਕਰਕੇ, ਸੁੰਦਰ ਸਜਤ ਸੋ ਜ਼ਰੀ ਕਨੇਰੀ, ਜਿਹੜੀ ਜੁੱਤੀ ਜਿਹੜਾ ਮਹਾਰਾਜ ਦਾ ਜੋੜਾ ਜਿੱਤੇ ਜਰੀ ਦਾ ਕੰਮ ਹੋਇਆ ਇਹ ਜਿੱਥੇ ਸੋਨੇ ਦੀ ਉੱਤੇ ਕਢਾਈ ਕੀਤੀ ਹੋਈ ਬਹੁਤ ਸੋਹਣੀ ਫੱਬ ਰਹੀ ਹੈ। ਹੱਥ ਗਹੀ ਫੂਲਨ ਕੀ ਸ਼ਰੀ, ਹੱਥ ਦੇ ਵਿੱਚ ਮਹਾਰਾਜ ਨੇ ਇੱਕ ਫੁੱਲ ਲੱਗੀਆਂ ਸ਼ਿਡੀ ਜੀ ਪਕੜ ਦੀ ਥੋੜਾ ਜਿਹਾ ਦੋ ਤਿੰਨ ਗਿੱਠਾ ਐਡਾ ਕੁ ਸੋਟਾ ਲੈ ਲਿਆ। ਮੋਲ ਕੀ ਸ਼ੋਭਤ ਖਰੀ, ਜਿਹੜੀ ਬਹੁਤ ਮੁੱਲ ਦੀ ਕੀਮਤੀ ਹੈ ਸ਼ੋਭਾ ਪਾਉਂਦੀ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਹੱਥ ਵਿੱਚ ਪਕੜੀ ਹੋਈ। ਭਾਈ ਤਿਆਰ ਚੱਲ ਬੇ ਕਹੋ ਸਾਥ, ਜੈ ਸਿੰਘ ਰਾਜੇ ਨਾਲ ਉਹਦੇ ਘਰੇ ਜਾਣ ਵਾਸਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਤਿਆਰ ਹੋ ਗਏ, ਕਮਰ ਕਸਾ ਕਰ ਲਿਆ, ਜੋ ਨਿੱਕੀ ਸ੍ਰੀ ਸਾਹਿਬ ਗਾਤਰੇ ਪਾਉਂਦੇ ਉਹ ਵੀ ਪਹਿਨ ਲਈ ਸਤਿਗੁਰਾਂ। ਦੇਖਤ ਹਰਿਕਿਓ ਜੈਪੁਰ ਨਾਥ, ਤੇ ਸਤਿਗੁਰਾਂ ਨੂੰ ਤਿਆਰ ਹੋ ਕੇ ਨਾਲ ਚੱਲਣ ਲਈ ਜਦੋਂ ਵੇਖਿਆ ਵੀ ਤੁਰ ਲੱਗੇ ਨੇ, ਵੇਖ ਕੇ ਜੈ ਸਿੰਘ ਬਹੁਤ ਖੁਸ਼ ਹੋਇਆ ਵੀ ਮੇਰੇ ਭਾਗ ਜਾਗੇ ਹਨ। ਸੇਵਕ ਤਹਿ ਵਰਜਨ ਕਰੇ, ਗੁਰੂ ਸਾਹਿਬ ਜੀ ਨੇ ਵੀ ਆਪਣੇ ਸਿੱਖਾਂ ਸੇਵਕਾਂ ਨੂੰ ਵਰਜ ਦਿੱਤਾ ਵੀ ਤੁਸੀਂ ਸਾਰੇ ਇੱਥੇ ਡੇਰੇ ਵਿੱਚ ਹੀ ਠਹਿਰੋ, ਸਾਥ ਨਾ ਚਲੋ ਰਹੋ ਇੱਥੇ। ਮਹਾਰਾਜ ਕਹਿੰਦੇ ਟਿਕੇ ਰਹੋ, ਅਸੀਂ ਇਕੱਲੇ ਹੀ ਜੈ ਸਿੰਘ ਦੇ ਨਾਲ ਜਾਣਾ ਚਾਹੁੰਦੇ ਹਾਂ। ਆਪ ਗਰੀਬ ਨਿਵਾਜ ਸਿਧਾਰੇ, ਇਵੇਂ ਗੁਰੂ ਗਰੀਬ ਨਿਵਾਜ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜੈ ਸਿੰਘ ਰਾਜੇ ਨਾਲ
ਚੱਲੇ ਇਹਦੇ ਮਹਿਲਾਂ ਵੱਲ ਚੱਲ ਪਏ। ਮੂਰਤ ਪਰ ਕਵੀ ਬਲਿਹਾਰੀ ਤੇ ਐਸੀ ਸੋਹਣੀ ਮੂਰਤੀ, ਐਸਾ ਮਹਾਰਾਜ ਦਾ ਸਰੂਪ ਹੈ। ਕਵੀ ਜੀ ਕਹਿੰਦੇ ਮੈਂ ਬਲਿਹਾਰ ਜਾਂਦਾ ਹਾਂ, ਕਮਰ ਕੱਸਾ ਕੀਤਾ ਏ, ਗਾਤਰੇ ਕਿਰਪਾਨ ਹੈ, ਸੋਹਣੀ ਦਸਤਾਰ, ਸੋਹਣੀ ਪੁਸ਼ਾਕ, ਜੋੜਾ ਪਹਿਨਿਆ, ਮੁਖਾਰ ਬਿੰਦ ਜਿਹੜਾ ਹੈ ਦਗੂ ਦਗੂ ਕਰਦਾ ਚਿਹਰਾ, ਹੱਥ ਵਿੱਚ ਇੱਕ ਸਿੱਟੀ ਪਕੜੀ, ਐਸੇ ਸਰੂਪ ਤੋਂ ਮੈਂ ਬਲਿਹਾਰ ਜਾਣਾ ਗੁਰਾਂ ਦੇ ਦੋਹਰਾ ਹੋਏ ਤਿਆਰ ਸ੍ਰੀ ਸਤਿਗੁਰੂ। ਇਸ ਤਰ੍ਹਾਂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਤਿਆਰ ਹੋ ਕਰਕੇ ਸੇ ਡੇਰਾ ਸ਼ੋਰ, ਆਪਣਾ ਡੇਰਾ ਜਿੱਥੇ ਪੜਾ ਕੀਤਾ ਸੀ ਉਹਨੂੰ ਛੱਡ ਕੇ ਤੂੰ ਬਾਹਰ ਨਿਕਲ ਆਏ। ਆਨੰਦ ਜੋਤ ਤੇ ਸਤਿਗੁਰਾਂ ਨੂੰ ਨਾਲ ਜਾਂਦਿਆਂ ਵੇਖ ਕੇ ਜੈ ਸਿੰਘ ਰਾਜਾ ਬੜੇ ਆਨੰਦ ਦੇ ਸਹਿਤ ਹੈ, ਬਹੁਤ ਹੀ ਖੁਸ਼ ਹੈ ਵੀ ਮਹਾਰਾਜ ਮੇਰੇ ਘਰੇ ਚੱਲੇ ਹਨ। ਚੱਲ ਅੰਤਹਿਪੁਰ ਔਰ ਆਪਣੇ ਮਹਿਲਾਂ ਦੇ ਵੱਲ, ਆਪਣੇ ਰਣਵਾਸ ਦੇ ਵੱਲ ਨੂੰ ਜੈ ਸਿੰਘ ਗੁਰਾਂ ਨੂੰ ਨਾਲ ਲੈ ਕੇ ਚੱਲ ਪਿਆ। ਭਾਈ ਸਾਦਰ ਬੋਲਤ ਸਤਿਗੁਰ ਸਾਹਿਬ, ਗੁਰਾਂ ਦੇ ਨਾਲ ਬੜੇ ਸਤਿਕਾਰ ਦੇ ਸਹਿਤ ਬੋਲਦਾ ਹੋਇਆ ਜਾ ਰਿਹਾ ਏ। ਨਗਰ ਪੈਰ ਗਮਨਤ ਨਰ ਨਾਥ, ਰਾਜੇ ਨੇ ਆਪਣੇ ਪੈਰ ਨੰਗੇ ਹੀ ਨੇ, ਜੋੜਾ ਲਾ ਕੇ ਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ, ਗੁਰਾਂ ਦੇ ਨਾਲ ਨੰਗੇ ਪੈਰੀ ਤੁਰਿਆ ਜਾ ਰਿਹਾ ਜੈ ਸਿੰਘ। ਸਿੰਘ ਪੌਰ ਜਬ ਹੂੰ ਚਲਾਏ, ਤੇ ਜਿਹੜਾ ਸਿੰਘਪੁਰਾ ਵਸਾਇਆ ਹੈ ਨਾ ਜੈ ਸਿੰਘ ਰਾਜੇ ਨੇ, ਉਹਦਾ ਜਦੋਂ ਬਾਹਰਲਾ ਦਰਵਾਜ਼ਾ ਆ ਗਿਆ ਜਿੱਥੇ ਉਹ ਆਪਣੇ ਸਾਥੀਆਂ ਨੂੰ ਛੱਡ ਕੇ ਗਿਆ ਸੀ ਰਾਜਾ, ਵੀ ਤੁਸੀਂ ਇੱਥੇ ਠਹਿਰੋ ਮੈਂ ਇਕੱਲਾ ਹੀ ਗੁਰਾਂ ਦੇ ਕੋਲ ਜਾਵਾਂਗਾ। ਫੇਰ ਉੱਠੇ ਲੋਕ ਸਮਹਾਏ, ਉਹ ਜਿੰਨੇ ਵੀ ਜੈ ਸਿੰਘ ਦੇ ਅਫਸਰ ਅਹਿਲਕਾਰ ਮੰਤਰੀ ਸੰਤਰੀ ਬੈਠੇ ਉਡੀਕ ਕਰ ਰਹੇ ਸਨ ਵੀ ਇੱਥੋਂ ਰਾਜਾ ਇਕੱਲਾ ਹੀ ਅੱਗੇ ਗੁਰਾਂ ਵੱਲ ਗਿਆ ਹੈ, ਕਦੋਂ ਆਵੇ। ਜਦੋਂ ਵੇਖਿਆ ਵੀ ਮਹਾਰਾਜ ਤੇ ਰਾਜਾ ਦੋਵੇਂ ਜਾਣੇ ਸਤਿਗੁਰੂ ਸਾਹਿਬ ਦੇ ਸਮੇਤ ਰਾਜਾ ਆਇਆ ਏ, ਸਾਰੇ ਵੇਖ ਕਰਕੇ ਇਕਦਮ ਖਲੋ ਗਏ ਸਤਿਕਾਰ ਵਜੋਂ। ਰਾਜੇ ਕੋ ਸਭ ਮੁਜ਼ਰੋ ਕਰੇ, ਰਾਜੇ ਨੂੰ ਤਾਂ ਇਹਨਾਂ ਸਾਰਿਆਂ ਨੇ, ਆਪਣਾ ਮਾਲਕ ਸੀ ਇਹਨਾਂ ਦਾ, ਇਹ ਸਾਰੇ ਨੌਕਰ ਸਨ, ਨਮਸਕਾਰ ਕੀਤੀ, ਹੱਥ ਜੋੜ ਕੇ ਓਦਾਂ ਹੀ ਸਿਰ ਜਿਹਾ ਨਵਾਇਆ। ਗੁਰ ਕੇ ਚਰਨ ਕਮਲ ਸਿਰ ਧਰੈ, ਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਦੇ ਸਾਰਿਆਂ ਨੇ ਸਿਰ ਰੱਖ ਕੇ ਮੱਥਾ ਟੇਕਿਆ, ਬਹੁਤ ਅਦਬ ਕੀਤਾ ਹੈ। ਬੰਦਤ ਚਹੁੰ ਦਿਸ਼ ਦੇ ਪ੍ਰਵਿਸ਼ਾਏ, ਇਸ ਤਰ੍ਹਾਂ ਚਹੁੰਆਂ ਪਾਸਿਆਂ ਤੋਂ ਨਮਸਕਾਰਾਂ ਕਰ ਰਹੇ ਸਨ ਇਹ ਮਨੁੱਖ, ਖਲੋਤੇ ਰਾਜੇ ਦੇ ਨਮਸਕਾਰਾਂ ਲੈਂਦਿਆਂ ਹੋਇਆਂ ਮੱਥਾ ਟਿਕਾਉਂਦਿਆਂ ਹੋਇਆਂ ਸਤਿਗੁਰੂ ਜੀ ਰਾਜੇ ਦੇ ਮਹਿਲਾਂ 'ਚ ਪ੍ਰਵੇਸ਼ ਕਰ ਗਏ। ਸਦਨ ਸੁਧਰਾਏ, ਜਿੱਥੇ ਬਹੁਤਾ ਘਰ ਸੁਧਾਰਿਆ ਸੀ, ਤਿਆਰੀ ਕੀਤੀ ਸੀ ਰਾਜੇ ਨੇ, ਉਸ ਘਰ ਦੇ ਅੰਦਰ ਪ੍ਰਵੇਸ਼ ਕਰ ਗਏ ਗੁਰੂ ਜੀ। ਚੌਂਕ ਚੌਪੌਣ ਸੋ ਚਾਰੋਂ, ਜਦੋਂ ਅੰਦਰ ਪ੍ਰਵੇਸ਼ ਹੋਏ ਨੇ ਦਰਵਾਜ਼ਿਓਂ ਵੇਖਿਆ ਵੀ ਬੜਾ ਸੋਹਣਾ ਚੌਂਕ ਚੌਕੌਨਿਆਂ ਵਾਲਾ ਵਿਹੜਾ ਜਿਹਾ ਬਣਾਇਆ ਹੋਇਆ ਏ। ਚਾਰੋਂ ਦਿਸ਼ ਘਰ ਬਣੇ ਉਦਾਰ, ਤੇ ਉਸ ਚੌਂਕ ਦੇ ਉਸ ਵਿਹੜੇ ਦੇ ਚਾਰ ਸਫੇਰੇ ਬਹੁਤ ਉਦਾਰ ਉੱਚੇ ਉੱਚੇ ਰਾਜੇ ਦੇ ਮਹਿਲ ਦੇ ਅੰਦਰ ਘਰ ਬਣੇ ਹੋਏ ਨੇ, ਰਣਵਾਸ ਬਣੇ ਹੋਏ ਹਨ। ਪੁੰਨ ਸੋ ਪਾਨਨ ਪਰ ਆਰੂ, ਫਿਰ ਵਿਹੜੇ ਤੋਂ ਪੌੜੀਆਂ ਦੇ ਨਾਲ ਥੋੜ੍ਹਾ ਜਿਹਾ ਉੱਚੀ ਕੁਰਸੀ ਸੀ ਜਿਹੜੀ, ਉਹ ਬੰਗਲੇ ਦੀ ਕੁਰਸੀ ਆ ਘਰ ਦੀ ਮਹਿਲਾਂ ਦੀ, ਫਿਰ ਮਹਾਰਾਜ ਸਾਹਿਬ ਜੀ ਉਹਨਾਂ ਪੌੜਾਂ ਦੇ ਚਰਨ ਰੱਖ ਕੇ ਉੱਪਰ ਨੂੰ ਚੜ੍ਹਨ ਲੱਗ ਪਏ। ਮੰਦ ਮੰਦ ਸ੍ਰੀ ਗੁਰਗੁਣ ਗੂੜੇ, ਹਾਂ ਜਿਹੜੇ ਬੜੇ ਗੂੜ ਗੰਭੀਰ ਸਤਿਗੁਰੂ ਮਹਾਰਾਜ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਸਹੀਜੇ ਸਹੀਜੇ ਚਰਨ ਇੱਕ ਪੌੜ ਤੋਂ ਦੂਸਰੇ ਪੌੜ ਤੇ ਟਿਕਾ ਕੇ ਤੁਰ ਰਹੇ ਹਨ। ਫੂਲ ਛੜੀ ਕੋ ਚਪਲ ਕਰਨ, ਹੱਥ ਦੇ ਵਿੱਚ ਜੋ ਮਹਾਰਾਜ ਨੇ ਛੜੀ ਪਕੜੀ ਹੋਈ ਹੈ, ਫੁੱਲ ਲੱਗੇ ਨੇ ਉਹਨੂੰ ਚੰਚਲ ਕਰ ਰਹੇ ਨੇ, ਹੱਥ ਵਿੱਚ ਹਿਲਾਉਂਦੇ ਜਾ ਰਹੇ ਨੇ। ਕਦੇ ਪਰਮਾਏ ਤੰਗ ਉਠਣ ਤੇ, ਕਦੀ ਤਾਂ ਘੁਮਾ ਕੇ ਮਹਾਰਾਜ ਤਾਂ ਨੂੰ ਉੱਚਿਆਂ ਕਰ ਲੈਂਦੇ ਹਨ। ਮੰਦਰ ਸੁੰਦਰ ਅੰਦਰ ਗਾਏ, ਤੇ ਕਦੀ ਉੱਚਾ ਉਠਾ ਲੈਂਦੇ ਹੈ, ਕਦੀ ਘੁਮਾਉਣ ਲੱਗਦੇ ਹੈ, ਏਦਾਂ ਮਹਾਰਾਜ ਕਰਦੇ ਸੋਹਣੇ ਮੰਦਰਾਂ ਦੇ ਵਿੱਚ ਰਾਜੇ ਦੇ ਪ੍ਰਵੇਸ਼ ਕਰ ਗਏ। ਚਿੱਤਰ ਬਚਿੱਤਰ ਜਹਾਂ ਕਉ ਕੀਏ, ਹਾਂ ਜਿਸ ਥਾਂ ਤੇ ਰਾਜੇ ਨੇ ਕਈ ਤਰ੍ਹਾਂ ਦੇ ਬਚਿੱਤਰ ਬਹੁਤ ਹੀ ਸੋਹਣੇ ਚਿੱਤਰ ਬਣਾਏ ਹੋਏ ਹਨ। ਬਨ ਲਿਖੇ ਫੂਲ ਫਲ ਨਾਨਾ, ਕੰਧਾਂ ਜਿਹੜੀਆਂ ਨੇ ਮਹਿਲ ਦੀਆਂ ਜਿੱਥੇ ਸਤਿਗੁਰੂ ਮਹਾਰਾਜ ਨੂੰ ਬਿਠਾਉਣ ਲਈ ਲੈ ਕੇ ਗਏ ਆ, ਜਿਵੇਂ ਬਾਗ ਹੁੰਦਾ ਨਾ ਇਵੇਂ ਉਪਬਨ ਲਿਖਿਓ, ਬਾਗ ਹੀ ਲਿਖਿਆ ਭਾਵ ਬਾਗ ਵਾਹਿਆ ਹੈ ਕੰਧਾਂ ਦੇ ਉੱਤੇ ਫੁੱਲ ਫਲ ਨਾਨਾ ਨਾਨਾ ਤਰ੍ਹਾਂ ਦੇ ਫੁੱਲ,
नाना तरह के फल इन्हां दे समेत बागां दे दरख्तां दी चित्रकला कीती हुई है। केहर करी कुरंग महाना ते फिर जानवर भी वाए ने किते शेर किते हाथी किते हीरे हरण महान ये तस्वीरां बनाईयां ने। कीर कबूतर कोकल कीकी ते फिर कीर तोते कोयलां ते होर कबूतर आदक इस तरह साध संगत जी कई तरह के पंछियों के भी स्वरूप बनाए हुए हैं। खग सुंदर वर्ण अनेके गुरु हरकृष्ण साहब महाराज जी प्रवेश किए ने भी किधरे तो हाथी किधरे शेर किधरे तोते किधरे कोयला किधरे मोला मोरां के चित्र बनाए हुए हैं। तो ऐसिया सोहनी चित्रकला मृग खग सुंदर वर्ण अनेकी ते किते फिर होर कई तरह के पंछी किते हिरन सोहने रंगा रंगा दे अनेक ही जी जंतु पंछी बागां दे दरख्त फलदायक बूटे ये सब कंधा दे उते चित्रकला कीती चार शफेरे अधिक उतांग शिखर जिन केरे ते जिन्ना उस कोठिया दे जिस महल दे जिहड़े उपरले हिस्से बहुत ही उच्चे ने बहुत उच्चियां उच्चियां अटारियां बनिया हन गुंबज बने ने। चामी करके कलश बड़े सोने दे कलश जिन्ना दे विच लगे हुए हन मनो सरद रित के कन सो ओ चिट्टे रंग दे उच्चे उच्चे साध संगत गुंबद एदा सोहने लग रहे जिवें सरद रुत असू कत्ते दी रुत दे चिट्टे बदल होंदे आ ऐ निसर जांदे आ ना इन्हां इस रुत दे विच बहुती वर्खा नहीं होंदी आ हुण तां बदल काले पर असू फिर कत्ते चिट्टे ही बदल होंदे ने देखदे जांदे कहिंदे जिवें सरद रुत दे बदल होण एदा उच्चे उच्चे ते चिट्टे रंग दे राजे दे जिहड़े मंदिर मकान उन्हां दे गुंबज कलश सोहणे फब रहे ने। विस्तबरन हेरत मन मोहे चिट्टा रंग होया है वेखण वाले दा मन मोहिया जांदा है इन्नी खूबसूरती अधिक बिलंद सदन एक माही ते ओह सारे महल दे विच इक बहुत उच्चा ते वड्डा खुला घर बनिया होया है। तन्यो चंदोवा बहुदुत जाहि ओले विच महाराज दे बैठण लई बड़ा सोहणा चंदोवा साहिब ताणे आए जिहदी बहुत छवि बहुत ही सुंदरता है वेखण विच जरीदार झालर लरकंती ते जरी दा सोने दा काम होया ऐसियां झालरां चंदोए दियां लमक रहियां हन। रेशम की डोरां जिस अंती ते जिस चंदोए नूं डोरां रेशम दियां लाईयां ने जिवें रस्सियां नाल बन्नी दा ओह रेशम दियां डोरां हन ओही लमक रहियां ने हेठां चार पासिओं चौंके चंदन की तेह तरे ते ओहदे हेठां महाराज गुरु हरकृष्ण साहिब दे बराजण लई चंदन दी बहुत उच्ची सोहणी चौंकी तैयार करके रखी है। तिस सनमुख नृपने गुर करे तिस सनमुख नृपने गुर करे जिथे चंदोए साहिब दे हेठां चौंकी रखी सी ना राजा हाथ दा इशारा करके कहिंदा महाराज ओ सामने आओ उत्थे बैठना करो। दिल दे विच तां इहने शक्ति वेखण दी परख करन दी बिद ठटी है ना अंदर तां ओह पक्की कीती है भी राणी नूं कह भी तूं कोने च बैठी रही ते इह बस ख्याल करी जाई भी जे महाराज अंतरजामी है तां आउंदे ही सिद्धा मेरी गोद च बैठणगे। मन विच तां महाराज नूं परखना चाहुंदा ते बारों बारों विखाउण लई भी महाराज ओ बैठो सामने आसन ते इत्थे बैठ जो आ चंदोआ लगा है। इस तरह बारों तां गुरु साहिब नूं इशारा करके जय सिंह बैठण वास्ते कह रहा है उस तखत ते ते मनो मन ये गल ठटी है भी सतगुरु जे अंतर जामी ने तो मेरी राणी पटराणी की कुख विच बैठना मुखते बैठन हित कर प्रेरणा इस तरह मुखों तो महाराज नू बैठन लई प्रेर रहा है सतगुरु जी बैठ जाओ विराजमान हो जाओ। मन विच सोचदा जे अंतर जामी है तो फिर राणी पटराणी की परख करन उहदे कोल पहुंचन कौन है। कन्न सो मधमा पंकज नैनी सो इस तरह जो राणियां बहुत सुंदर जिन्हां दे स्वरूप दे बड़े कमल वर्गे नेत्र ने नास का कोकल बैनी तोदे वर्गे नक ने ते कोयल वर्गी जिन्हां दी बोली है। सैकड़े कामन सैकड़िया की गिणती दे विच राजे दियां सोहणियां जिहड़ियां सुंदर राणियां
ਇਸਤਰੀਆਂ ਹਨ ਬੈਠੀ ਦੇਹ ਧਰੈ ਜਨ ਦਾਮਨ ਇਸ ਤਰ੍ਹਾਂ ਬੈਠੀ ਹੈ ਬੈਠੀਆਂ ਹੋਈਆਂ ਦੇ ਸਰੀਰ ਐਵੇਂ ਚਮਕ ਰਹੇ ਨੇ ਸੋਹਣੇ ਕੱਪੜਿਆਂ ਕਰਕੇ ਮਾਨੋ ਜਿਵੇਂ ਬਿਜਲੀ ਨੇ ਆਪਣਾ ਰੂਪ ਧਾਰਿਆ ਹੋਵੇ ਬਰਨ ਬਰਨ ਕੇ ਅੰਬਰ ਬਾਰ ਕਈ ਰੰਗਾਂ ਰੰਗਾਂ ਦੇ ਸੋਹਣੇ ਕੱਪੜੇ ਪਾਏ ਹੋਏ ਹਨ ਰਾਣੀਆਂ ਨੇ ਗੋਲੀਆਂ ਨੇ ਜਿੰਨੀਆਂ ਵੀ ਹਨ ਤਨ ਸ਼ਬੀਲੀ ਗਨ ਤਨ ਧਰ ਹੈ ਹਾਂ ਜਵਾਨ ਅਵਸਥਾ ਹੈ ਬਹੁਤ ਸ਼ੈਲ ਸੁਵੀਲਾ ਸਰੂਪ ਹੈ ਗਨ ਤਨ ਧਰ ਹੈ ਤੇ ਅਨੇਕ ਹੀ ਸਰੀਰ ਵਿੱਚ ਗੁਣ ਹਨ ਸ਼ੁਭ ਜਿਹੜੇ ਬੱਤੀ ਲੱਛਣ ਹੁੰਦੇ ਨੇ ਵਸਤਰ ਵਿਭੂਖਣ ਮੋਲ ਬੜੇ ਬਹੁਤ ਕੀਮਤੀ ਵਸਤਰ ਬਹੁਤ ਮਹਿੰਗੇ ਤੋਂ ਮਹਿੰਗੇ ਗਹਿਣੇ ਪਾਏ ਹੋਏ ਨੇ ਪਹਿਰੇ ਬੈਠੀ ਨਾਰ ਚੁਪੇਰੇ ਇਹ ਚਾਰ ਸ਼ਫੇਰੇ ਇੱਦਾਂ ਸੋਫੇ ਲੱਗੇ ਹੋਏ ਹਨ ਕੁਰਸੀਆਂ ਡੱਠੀਆਂ ਨੇ ਤੇ ਜੋ ਇਸਤਰੀਆਂ ਨੇ ਮਹਾਰਾਜ ਦਾ ਸਿੰਘਾਸਨ ਵਿਚਕਾਰ ਏ ਚਾਰ ਸਫੇਰੇ ਰਾਜੇ ਦੀਆਂ ਰਾਣੀਆਂ ਸੋਹਣੀਆਂ ਫੱਬ ਕੇ ਕੁਝ ਵਿੱਚ ਗੋਲੀਆਂ ਵੀ ਜਿਹੜੀਆਂ ਚੰਗੇ ਕੱਪੜੇ ਪਾ ਕਰਕੇ ਚਫੇਰੇ ਬੈਠੀਆਂ ਹੋਈਆਂ ਸੋਹਣੀਆਂ ਫੱਬ ਰਹੀਆਂ ਹਨ ਮੁਕਤਾ ਲਰੀ ਸੋ ਹੀਰਨ ਜਰੇ ਮੋਤੀਆਂ ਦੀ ਲੜੀ ਹੀਰਿਆਂ ਦੇ ਨਾਲ ਜੜੀ ਹੋਈ ਚਾਮੀ ਕਰ ਸੁੰਦਰ ਬਹੁ ਘਰੇ ਤੇ ਸੋਨੇ ਦੇ ਨਾਲ ਬਹੁਤ ਸੁੰਦਰ ਜਿਨ੍ਹਾਂ ਦੀ ਘਾੜਤ ਘੜੀ ਹੋਈ ਹੈ ਇਸ ਤਰ੍ਹਾਂ ਦੇ ਗਹਿਣੇ ਹਨ ਪਟੰਬਰ ਤੀਆਂ ਰੇਸ਼ਮ ਦੇ ਕੱਪੜਿਆਂ ਤੋਂ ਬਗੈਰ ਰਾਜੇ ਦੀ ਕੋਈ ਰਾਣੀ ਨਹੀਂ ਆਈ ਸਭ ਨੇ ਰੇਸ਼ਮ ਹੀ ਪਹਿਨੇ ਆਏ ਬਿਨਾਂ ਜਰਾਉ ਕੋਈ ਵੀ ਬਿਨਾਂ ਕੋਈ ਜੜਾਊ ਗਹਿਣਾ ਜਿਹੜਾ ਹੁੰਦਾ ਹੈ ਕੋਈ ਸਿਰ ਦੇ ਉੱਤੇ ਪਾਉਣ ਵਾਲਾ ਜਾਂ ਗਲੇ 'ਚ ਪਾਉਣ ਵਾਲਾ ਹੱਥਾਂ ਦੇ ਇਹਨਾਂ ਤੋਂ ਬਗੈਰ ਨਹੀਂ ਕੋਈ ਰਾਣੀ ਬੈਠੀ ਪਰਖ ਕਰਨੀ ਸੀ ਨਾ ਮਾਹੌਲ ਹੀ ਰਾਜੇ ਨੇ ਇਹੋ ਜਿਹਾ ਬਣਾਇਆ ਕੱਪੜੇ ਗਹਿਣੇ ਸ਼ੋਭਾ ਦੇ ਵਿੱਚ ਸਾਰੀਆਂ ਇੱਕੋ ਜਿਹੀਆਂ ਲੱਗ ਰਹੀਆਂ ਭਾਵੇਂ ਗੋਲੀਆਂ ਨੇ ਭਾਵੇਂ ਰਾਣੀਆਂ ਨੇ ਬੈਠੇ ਰਾਣੀ ਦਾ ਜੋ ਰਣ ਵਾਸ ਹੈ ਬੜਾ ਮਹਾਨ ਤੋਂ ਮਹਾਨ ਸੋਹਣਾ ਬਣ ਕੇ ਬੈਠ ਗਿਆ ਤੇ ਜਿਹੜੀ ਇਹਨਾਂ ਜੋ ਸਭ ਤੋਂ ਵੱਡੀ ਬਹੁਤ ਸੁੰਦਰ ਜੋ ਪਟਰਾਣੀ ਸੀ ਰਾਜੇ ਦੀ ਜਿੰਨੀਆਂ ਵੀ ਰਾਣੀਆਂ ਵਿੱਚੋਂ ਜਿਹੜੀ ਮੁੱਖ ਹੋਵੇ ਉਹਨੂੰ ਪਟਰਾਣੀ ਕਹਿੰਦੇ ਨੇ ਜੋ ਹਮੇਸ਼ਾ ਰਾਜੇ ਦੇ ਨਾਲ ਸਿੰਘਾਸਨ 'ਤੇ ਬੈਠੇ ਅਤੇ ਜਿਹੜੀ ਸਭ ਤੋਂ ਕਹਿੰਦੇ ਵੱਡੀ ਸੀ ਤੇ ਬਹੁਤ ਸੁੰਦਰ ਸਰੂਪ ਹੈ ਜਿਸ ਪਟਰਾਣੀ ਦਾ ਉਹਨੇ ਮੈਲੇ ਜਿਹੇ ਕੱਪੜੇ ਪਾਏ ਹੈ ਉਹਨੇ ਨਹੀਂ ਕੋਈ ਸ਼ਿੰਗਾਰ ਕੀਤਾ ਜਿਵੇਂ ਰਾਜੇ ਨੇ ਸਿਖਾਇਆ ਸੀ ਨਾ ਉਹ ਮੋਟੇ ਜੇ ਪਾਟੇ ਜੇ ਮੈਲੇ ਜੇ ਮੁਸ਼ਕ ਜੇ ਆਵੇ ਐਵੇਂ ਗੰਦੇ ਜੇ ਕੱਪੜੇ ਪਾ ਕਰਕੇ ਅਤੇ ਚਿੱਤ ਦੇ ਵਿੱਚ ਇਹ ਇੱਛਾ ਠਾਣ ਕੇ ਇੱਛਾ ਧਾਰ ਕੇ ਹੇਠਾਂ ਬੈਠੀ ਏ ਜੇ ਗੁਰੂ ਸਵਾਮੀ ਜੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਵਾਕਿਆ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਮਾਲਕ ਸਾਰਿਆਂ ਦੇ ਦਿਲਾਂ ਦੀ ਗਿਆਤ ਰੱਖਣ ਵਾਲੇ ਹਨ ਸਭ ਘੱਟ ਘੱਟ ਕੇ ਅੰਤਰ ਜਾਮੀ ਜੇ ਸਭ ਘਟਾਂ ਘਟਾਂ ਦੇ ਅੰਤਰ ਜਾਮੀ ਨੇ ਅੰਦਰ ਦੀ ਗੱਲ ਨੂੰ ਪਛਾਣਨ ਵਾਲੇ ਨੇ ਸਿੱਖਾਂ ਦੇ ਦਿਲ ਦੀ ਜਾਣਦੇ ਨੇ ਤਾਂ ਮਹਾਰਾਜ ਸਿੱਧਾ ਹੀ ਆ ਕੇ ਉਹ ਰਾਣੀ ਬੈਠੀ ਹੇਠਾਂ ਮੈਲੇ ਜੇ ਕੱਪੜੇ ਪਾ ਕੇ ਵੀ ਗੁਰੂ ਸਾਹਿਬ ਮੇਰੀ ਗੋਦ ਵਿੱਚ ਆ ਕੇ ਬੈਠ ਜਾਣ ਆ ਕੇ ਦੱਸਣ ਵੀ ਆਹ ਪਟਰਾਣੀ ਹੈ ਰਾਜੇ ਦੀ ਤੇ ਐਸੀ ਜੇ ਮੈਂ ਸ਼ਕਤੀ ਵੇਖਾਂਗੀ ਇਹਨੇ ਮਨ 'ਚ ਰਾਜੇ ਦੇ ਕਹਿਣ 'ਤੇ ਇਹ ਸੰਕਲਪ ਧਾਰਿਆ ਵੀ ਮੈਂ ਗੁਰਾਂ ਦੇ ਚਰਨੀ ਪੈ ਜਾਵਾਂਗੀ ਗੁਰਾਂ ਦੇ ਚਰਨਾਂ ਦੀ ਸੇਵਾ ਕਰਾਂਗੀ ਕਰੇ ਮਨੋਰਥ ਅਸਮਨ ਲਾਉਣੀ ਇਸ ਪ੍ਰਕਾਰ ਦੇ ਨਾਲ ਸਾਧ ਸੰਗਤ ਮਨ ਦੇ ਵਿੱਚ ਇਹਨੇ ਮਨੋਰਥ ਕੀਤਾ ਹੋਇਆ ਏ ਆਸਨ ਬੈਠੀ ਵਿੱਚ ਇਹ ਕੋਈ ਕੁਰਸੀ ਦੇ ਕੋਈ ਸੋਫੇ ਦੇ ਕੋਈ ਉੱਚੇ ਥਾਂ 'ਤੇ ਨਹੀਂ ਬੈਠੀ ਸਭ ਰਾਣੀਆਂ ਗੋਲੀਆਂ ਉੱਚੀਆਂ ਬੈਠੀਆਂ ਨੇ ਪਟਰਾਣੀ ਹੇਠਾਂ ਧਰਤੀ ਤੇ ਬੈਠੀ ਹੋਈ ਹੈ ਸ਼੍ਰੀ ਗੁਰੂ ਖੇਲਣ ਹੇਤ ਖਿਲਾਉਣੇ ਤੇ ਫਿਰ ਮਹਾਰਾਜ ਸਾਹਿਬ ਜੀ ਬਾਲ ਸਰੂਪ ਜਾਣ ਕੇ ਵੀ ਮਹਾਰਾਜ ਖੇਡ ਵੀ ਖੇਡਣਗੇ ਕਈ ਵਾਰ ਬਾਲ ਲੀਲਾ ਦੇ ਕੌਤਕ ਵੀ ਸਤਿਗੁਰੂ ਸਾਹਿਬ ਕਰਨ ਲੱਗ ਪੈਂਦੇ ਸਨ ਉਹਨਾਂ ਦੇ ਖੇਡਣ ਵਾਸਤੇ ਰਾਣੀ ਨੇ ਖਿਡੌਣੇ ਵੀ ਬਣਾ ਕੇ ਲੁਕਾ ਕੇ ਰੱਖੇ ਨੇ ਆਪਣੇ ਕੋਲ ਆਪਣੇ ਕੋਲ ਘੋੜੇ ਕਢਵਾ ਕਰਕੇ ਨਾ ਜਿੱਦਾਂ ਘੋੜੇ ਹੁੰਦੇ ਆ ਆਸ ਕਰਵਾਏ ਰੱਖੇ ਢਿੱਗ ਤੌਨੇ ਉਸ ਰਾਣੀ ਨੇ ਘੋੜੇ ਰੂਪੀ ਖਿਡੌਣੇ ਕਢਵਾ ਕੇ ਬਣਵਾ ਕੇ ਕਾਰੀਗੋਲਾਂ ਕੋਲ ਆਪਣੇ ਕੋਲ ਲੁਕਾ ਛੁਪਾ ਕੇ ਰੱਖੇ ਨੇ ਚਾਮੀ ਕਰਕੇ ਪੰਚ ਬਣਾਏ ਪੰਜ ਘੋੜੇ ਤਾਂ ਸੋਨੇ ਦੀ ਧਾਤ ਦੇ ਬਣਾਏ ਹਨ ਸਤਿਗੁਰਾਂ ਲਈ ਹੀਰਨ ਮੁਕਤਾ ਬ੍ਰਿੰਦ ਜਰਾ ਜਿਹਦੇ ਵਿੱਚ ਹੀਰੇ
ਮੋਤੀ ਹੋਰ ਕਈ ਤਰ੍ਹਾਂ ਦੇ ਨਗ ਜੜੇ ਹੋਏ ਨੇ। ਪੰਜ ਰਜਤ ਕੇ ਸੁੰਦਰ ਘਰੇ ਪੰਜ ਚਾਂਦੀ ਦੇ ਬੜੇ ਸੋਹਣੇ ਘੋੜੇ ਬਣਾਏ ਹੋਏ ਨੇ। ਜਨ ਕੂਦਤ ਅਸਵਾਰਨ ਤਰੇ ਇਸ ਤਰ੍ਹਾਂ ਦਾ ਚਿੱਤਰ ਬਣਾਇਆ ਘੋੜਿਆਂ ਦਾ ਵੀ ਜਿਵੇਂ ਅਸਵਾਰ ਉੱਤੇ ਚੜਿਆ ਇਹਦੇ ਘੋੜਾ ਕੁੱਦ ਰਿਹਾ ਹੋਵੇ। ਪੰਜ ਮ੍ਰਿਤਕਾ ਕੇ ਕਰਵਾਏ ਤੇ ਪੰਜ ਹੀ ਘੋੜੇ ਮਹਾਰਾਜ ਦੇ ਖੇਡਣ ਲਈ ਇਸ ਪਟਰਾਣੀ ਨੇ ਮਿੱਟੀ ਦੇ ਬਣਵਾਉਣਾ ਕੀਤੇ। ਅਨਕ ਭਾਂਤ ਕੇ ਰੰਗ ਲਗਾਏ ਤੇ ਮਿੱਟੀ ਦੇ ਜਿਹੜੇ ਬਣੇ ਨੇ ਇਹਨਾਂ ਦੇ ਕਈ ਤਰ੍ਹਾਂ ਦੇ ਫਿਰ ਰੰਗ ਲਾਏ ਹਨ। ਬਸਰਨ ਸ਼ਾਦ ਸ਼ਾਦਨ ਕਰੇ ਤੇ ਸਭ ਸੋਹਣੇ ਬਣਵਾ ਕੇ ਹੇਠਾਂ ਬੈਠੀ ਆ ਪਟਰਾਣੀ ਤੇ ਹੇਠਾਂ ਬੈਠੀ ਹੋਈ ਕੱਪੜੇ ਦੇ ਨਾਲ ਇਹਨਾਂ ਖਿਡੌਣਿਆਂ ਨੂੰ ਢੱਕ ਕੇ ਮਨ 'ਚ ਸੰਕਲਪ ਕਰ ਰਹੀ ਹੈ ਵੀ ਜੇ ਮਹਾਰਾਜ ਅੰਤਰ ਜਾਮੀ ਨੇ ਤਾਂ ਮੇਰੇ ਨੇੜੇ ਜ਼ਰੂਰ ਆਉਣਾ। ਮਿਲੇ ਦੇ ਟਿਗ ਨਿਜ ਧਰੇ ਹਾਂ ਮਿਲੇ ਦੇ ਹੋਂ ਟਿਗ ਨਿਜ ਧਰੇ ਜੇ ਮਹਾਰਾਜ ਮੈਨੂੰ ਆ ਕੇ ਮਿਲਣਗੇ ਮੇਰੀ ਗੋਦ ਵਿੱਚ ਬੈਠਣਗੇ ਮੈਂ ਉਹਨਾਂ ਨੂੰ ਇਹ ਖੇਡਣ ਵਾਸਤੇ ਰੱਖੇ ਹੋਏ ਸਾਰੇ ਘੋੜੇ ਅਰਪਣ ਕਰ ਦਿਆਂਗੀ। ਸ੍ਰੀ ਸਤਿਗੁਰ ਜਬਕੀਨ ਪਰਵੇਸ਼ ਜਦੋਂ ਇਸ ਤਰ੍ਹਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੀ ਪਰਖ ਲਈ ਤਿਆਰੀ ਕੀਤੀ ਰਾਣੀਆਂ ਬੈਠੀਆਂ ਸਤਿਗੁਰਾਂ ਨੇ ਮਹਿਲ 'ਚ ਪ੍ਰਵੇਸ਼ ਕੀਤਾ। ਸਮੁੱਖ ਬਿਲੋਚਨ ਕਰੇ ਅਸ਼ੇਸ਼ ਤੇ ਸਾਰਿਆਂ ਦੇ ਵੱਲ ਮਹਾਰਾਜ ਨੇ ਸਮੁੱਖ ਬਲੋਚਨ ਕਰੇ ਅਸ਼ੇਸ਼ੂ ਜਿੰਨੀਆਂ ਵੀ ਰਾਣੀਆਂ ਸਨ ਉਹਨਾਂ ਨੇ ਗੁਰੂ ਸਾਹਿਬ ਨੂੰ ਆਉਂਦਿਆਂ ਵੇਖ ਕੇ ਉੱਧਰ ਨੂੰ ਨੇਤਰ ਕੀਤੇ। ਵਰਜਨ ਸੁੰਦਰ ਬਣੀ ਆ ਜਿੰਨੀਆਂ ਵੀ ਕਵਲ ਵਰਗੀਆਂ ਜਿਵੇਂ ਕਵਲ ਫੁੱਲ ਦੀ ਸੋਹਣੀ ਬਗੀਚੀ ਹੁੰਦੀ ਹੈ ਨਾ ਇਵੇਂ ਕਹਿੰਦੇ ਵੀ ਬਗੀਚੀ ਦੇ ਵਾਂਗ ਕਵਲ ਫੁੱਲਾਂ ਦੀ ਕਤਾਰ ਵਾਂਗ ਸੋਹਣੀਆਂ ਫੱਬ ਕੇ ਰਾਣੀਆਂ ਬੈਠੀਆਂ ਨੇ। ਲੋਕੇ ਬਿਕਸੀ ਘਨੀ ਤੇ ਜਿਵੇਂ ਸੂਰਜ ਨੂੰ ਵੇਖ ਕੇ ਕਮਲ ਖਿੜਦਾ ਹੈ ਨਾ ਐਵੇਂ ਮਹਾਰਾਜ ਨੂੰ ਵੇਖ ਕੇ ਬਹੁਤ ਖੁਸ਼ ਹੋਈਆਂ। ਇੱਕ ਵਾਰ ਸਭ ਹਿੰਨ ਕਰ ਜੋੜੇ ਇੱਕੇ ਵਾਰ ਹੀ ਸਾਰੀਆਂ ਰਾਣੀਆਂ ਨੇ ਹੱਥ ਜੋੜੇ ਗੁਰੂ ਸਾਹਿਬ ਨੂੰ ਵੇਖ ਕੇ ਵੰਦਨਾ ਸਭ ਗੁਰੂ ਮਹਾਰਾਜ ਵੱਲ ਮੁੱਖ ਕਰਕੇ ਵੰਦਨਾ ਕੀਤੀ ਮੱਥਾ ਟੇਕਿਆ। ਤੇ ਫਿਰ ਰਾਜੇ ਦੀ ਜਿਵੇਂ ਪਹਿਲਾਂ ਹੀ ਆਗਿਆ ਸੀ ਉਸ ਤਰ੍ਹਾਂ ਉੱਚੀ ਕੁੱਲ ਵਾਲੀਆਂ ਜਿਹੜੀਆਂ ਇਸਤਰੀਆਂ ਹਨ ਰਾਣੀਆਂ ਨਿਜ ਨਿਜ ਥਲ ਚਿੱਤ ਰਹੀ ਉੱਠੀ ਨਾ ਤੇ ਆਪੋ ਆਪਣੇ ਥਾਵਾਂ ਤੇ ਬੈਠੀਆਂ ਰਹੀਆਂ। ਰਾਜੇ ਨੇ ਪਹਿਲਾਂ ਹੀ ਆਖਿਆ ਸੀ ਵੀ ਤੁਸੀਂ ਬੈਠੀਆਂ ਹੀ ਰਹੋ ਜਦੋਂ ਮਹਾਰਾਜ ਵੀ ਆਉਣ ਖੜਿਆ ਨਹੀਂ ਹੋਣਾ ਇੱਕ ਵਾਰ ਪਰਖ ਹੋ ਜੇ ਫਿਰ ਮਹਾਰਾਜ ਦੀ ਸੇਵਾ ਕਰਾਂਗੇ। ਜਿਵੇਂ ਰਾਜੇ ਸਿਖਾਇਆ ਉੱਚੇ ਖਾਨਦਾਨ ਕੁੱਲ ਦੀਆਂ ਇਹ ਰਾਣੀਆਂ ਇਸਤਰੀਆਂ ਮਹਾਰਾਜ ਨੂੰ ਬੈਠੀਆਂ ਨੇ ਹੱਥ ਜੋੜੇ ਨਮਸਕਾਰ ਕੀਤੀ ਉੱਠ ਕੇ ਖਲੋਤੀਆਂ ਨਹੀਂ। ਨਿਮਰ ਹੋਏ ਹੇਰਤ ਗੁਰ ਸੂਰਤ ਬਹੁਤ ਨਿਵ ਨਿਵ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਦੀ ਸੁੰਦਰ ਸੂਰਤ ਵੱਲ ਵੇਖਦੀਆਂ ਨੇ। ਸੁੰਦਰ ਮ੍ਰਿਦਲ ਮਨੋਹਰ ਮੂਰਤ ਬਹੁਤ ਸੁੰਦਰ ਬਹੁਤ ਕੋਮਲ ਮਨ ਨੂੰ ਚੁਰਾਉਣ ਵਾਲੀ ਮਹਾਰਾਜ ਦੀ ਮੂਰਤੀ ਹੈ। ਬੈਠੀ ਅਬਲਾ ਸਭ ਧਰਮ ਸਭ ਇਸਤਰੀਆਂ ਮੌਨ ਧਾਰਨ ਕਰਕੇ ਚੁੱਪ ਕਰਕੇ ਬੈਠੀਆਂ ਵੇਖ ਰਹੀਆਂ ਨੇ ਗੁਰਾਂ ਵੱਲ। ਪੂਰਨ ਭਰਿਓ ਭੌਣ ਚਾਹੋ ਪੌਣ ਤੇ ਸਾਰਾ ਹੀ ਘਰ ਜਿਹੜਾ ਹੈ ਚਾਰ ਕਿਨਾਰਿਆਂ ਤੋਂ ਚੌਵਾਂ ਨੁਕਰਾਂ ਤੋਂ ਰਾਣੀਆਂ ਗੋਲੀਆਂ ਸੇਵਕਾਂ ਦੇ ਨਾਲ ਭਰਿਆ ਏ। ਇਸਤਰਨ ਮਹਿ ਗੁਰ ਪਰਵਿਸ਼ੇ ਜਾਏ ਤੇ ਰਾਣੀਆਂ ਦੇ ਵਿੱਚ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਜਾ ਪ੍ਰਵੇਸ਼ ਹੋਏ। ਫੁੱਲ ਛੜੀ ਨਿਜ ਹੱਥ ਉਠਾਈ ਜੋ ਸਤਿਗੁਰਾਂ ਦੇ ਹੱਥ ਦੇ ਵਿੱਚ ਫੁੱਲਾਂ ਵਾਲੀ ਉਹ ਛੜੀ ਜੀ ਛੋਟੀ ਜੀ ਪਕੜੀ ਹੋਈ ਉਹ ਮਹਾਰਾਜ ਨੇ ਤਾਂ ਉਠਾ ਲਈ। ਨਿਕਤਰਿਆ ਕੇ ਸਿਰ ਪਰ ਹਨੀ ਜਿਸ ਵੀ ਰਾਣੀ ਦੇ ਕੋਲ ਜੋ ਸਭ ਤੋਂ ਉਰਲੇ ਪਾਸੇ ਬੈਠੀ ਉਹਦੇ ਨੇੜੇ ਗਏ ਤੇ ਸਹਿਜੇ ਦੇ ਮਹਾਰਾਜ ਨੇ ਉਹਦੇ ਸਿਰ ਤੇ ਰੱਖ ਦਿੱਤੀ। ਨਹਿ ਪਟਰਾਣੀ ਮੁਖ ਇਮ ਭਨੀ ਤੇ ਮੁਖੋਂ ਕਹਿਣ ਲੱਗੇ ਆਹ ਵੀ ਪਟਰਾਣੀ ਨਹੀਂ ਹੈ ਕੱਪੜੇ ਤਾਂ ਸੋਹਣੇ ਨੇ ਪਰ ਇਹ ਪਟਰਾਣੀ ਨਹੀਂ। ਇਵੇਂ ਗੁਰੂ ਹਰਿਕ੍ਰਿਸ਼ਨ ਸਾਹਿਬ ਸਿਰ ਤੇ ਸਿੱਟੀ ਰੱਖੀ ਤੇ ਮੁਖੋਂ ਕਹਿਣ ਲੱਗੇ ਹੇ ਰਾਜਨ ਆਹ ਵੀ ਪਟਰਾਣੀ ਨਹੀਂ ਤੇਰੀ। ਦੂਸਰ ਕੇ ਸੀਸ ਲਗਾ ਫਿਰ ਅੱਗੇ ਤੁਰੇ ਤੇ ਨੇੜੇ ਨੇੜੇ ਬੈਠੀਆਂ ਸਨ ਦੂਜੀ ਦੇ ਸਿਰ ਦੇ ਉੱਤੇ ਉਹ ਛੜੀ ਮਹਾਰਾਜ ਸਾਹਿਬ ਨੇ ਲਾਈ ਆ ਪੋਲੇ ਜੇ ਮਾਰੀਏ। ਇਹ ਪੁੰਨ ਤੀਸਰ ਸਿਰ ਲਾਈ ਕਹਿਣ ਲੱਗੇ ਆਹ ਵੀ ਪਟਰਾਣੀ ਨਹੀਂ। ਫਿਰ ਇਸੇ ਤਰ੍ਹਾਂ ਤੀਸਰੀ ਦੇ ਸਿਰ ਤੇ ਮਹਾਰਾਜ ਨੇ ਤੀਸਰੀ ਰਾਣੀ ਦੇ ਜਾਂ ਕੋਈ ਗੋਲੀ ਰਾਣੀ ਇਕੱਠੀਆਂ ਹੀ ਬੈਠੀਆਂ ਸਨ ਇੱਕੋ ਜਿਹੀਆਂ ਹੀ ਬਣ ਕੇ ਤੀਜੀ ਦੇ ਸਿਰ ਤੇ ਰੱਖ ਕੇ ਮਹਾਰਾਜ ਕਹਿੰਦੇ ਆਹ ਵੀ ਪਟਰਾਣੀ ਨਹੀਂ ਹੈ। ਸੇਰੀਤ ਸਭ ਕੇ ਸਿਰ ਮਾਨ ਇਸੇ ਮਰਿਆਦਾ ਨਾਲ ਜਿੰਨੀਆਂ ਵੀ ਰਾਣੀਆਂ ਬੈਠੀਆਂ ਸਾਰਿਆਂ ਦੇ ਸਿਰ ਤੇ ਮਹਾਰਾਜ ਪੋਲੇ ਜੇ ਸਿੱਧੀ ਮਾਰ ਕੇ ਕਹਿੰਦੇ ਆਹ ਪਟਰਾਣੀ ਨਹੀਂ ਹੈ। ਨਹਿ ਪਟਰਾਣੀ ਮੁਖੋਂ ਉਚਾਰੇ ਤੇ ਮੁਖੋਂ ਉਚਾਰਦੇ ਨੇ ਆਹ ਵੀ ਪਟਰਾਣੀ ਨਹੀਂ ਰਾਜੇ ਤੇਰੀ ਆਹ ਵੀ ਪਟਰਾਣੀ ਨਹੀਂ। ਸਭ ਉਲੰਘਤ ਜਾਤ ਗਾਰੀ ਸਾਰਿਆਂ ਨੂੰ ਲੰਘਦਿਆਂ ਲੰਘਦਿਆਂ ਮਹਾਰਾਜ ਅੱਗੇ ਨੂੰ ਤੁਰੇ ਜਾ ਰਹੇ ਨੇ।
ਮੁਖੋਂ ਕਹਿ ਦਿੰਦੇ ਆ ਪਟਰਾਣੀ ਨੀ ਆ ਦੇ ਸਿਰ ਤੇ ਪੋਲੇ ਜੇ ਸਿੜੀ ਮਾਰ ਦਿੰਦੇ ਹਨ ਰਾਣੀ ਦੇ ਸਾਰੀਆਂ ਔਰਤਾਂ ਇਸ ਰਾਜੇ ਜੈ ਸਿੰਘ ਦੀਆਂ ਬਹੁਤ ਗਿਣਤੀ ਦੇ ਵਿੱਚ ਸੈਂਕੜੀ ਰਾਣੀਆਂ ਇਸ ਰਾਜੇ ਦੀਆਂ ਨੇੜੋ ਨੇੜ ਬੈਠੀਆਂ ਸਨ ਉਹੀ ਵਿਧੀ ਕਰਦੇ ਆ ਮਹਾਰਾਜ ਕੱਲੀ ਕੱਲੀ ਦੇ ਸਿਰ ਤੇ ਸੋਟੀ ਲਾ ਕੇ ਅੱਗੇ ਨੂੰ ਤੁਰਦੇ ਜਾ ਰਹੇ ਨੇ ਆਪਣੇ ਸੱਜੇ ਹੱਥ ਦੇ ਵਿੱਚ ਫੁੱਲਾਂ ਦੇ ਨਾਲ ਮਹਾਰਾਜ ਸਾਹਿਬ ਨੇ ਫੁੱਲਾਂ ਵਾਲੀ ਸਿੱਟੀ ਪਕੜੀ ਹੋਈ ਹੈ ਤੇ ਸਭ ਖੱਬੇ ਪਾਸੇ ਜੋ ਰਾਣੀਆਂ ਬੈਠੀਆਂ ਨੇ ਉਹਨਾਂ ਦੇ ਮਹਾਰਾਜ ਸਿਰ ਤੇ ਟਕਾਉਂਦੇ ਤੇ ਬੋਲਦੇ ਤੁਰੇ ਜਾ ਰਹੇ ਨੇ ਆਹ ਵੀ ਪਟਰਾਣੀ ਨੀ ਆਹ ਵੀ ਨੀ ਆਹ ਵੀ ਨੀ ਆਹ ਵੀ ਨੀ ਏਦਾਂ ਹੀ ਕਰਦੇ ਤੁਰੇ ਜਾ ਰਹੇ ਨੇ ਜਦੋਂ ਏਦਾਂ ਲੰਘਦਿਆਂ ਸਾਰਾ ਹੀ ਰਣਵਾਸ ਸਾਰੀਆਂ ਰਾਣੀਆਂ ਨੂੰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਲੰਘ ਗਏ ਸਭ ਦੇ ਨੇੜੇ ਜਾ ਕੇ ਇੱਕ ਵਚਨ ਦੁਹਰਾਉਂਦੇ ਹੀ ਜਾਂਦੇ ਨੇ ਵਾਰ ਵਾਰ ਵੀ ਆਹ ਵੀ ਪਟਰਾਣੀ ਨਹੀਂ ਆ ਇਹ ਵਚਨ ਮੁਖੋਂ ਮਹਾਰਾਜ ਕਹਿੰਦੇ ਨੇ ਭਾਵੇਂ ਬਸਤਰ ਵੀ ਗਹਿਣੇ ਵੀ ਇਹਨਾਂ ਨੇ ਚੰਗੇ ਪਾਏ ਹੋਏ ਹਨ ਤਿਆਗ ਚਲੇ ਤ੍ਰਿਯ ਪਾਛੇ ਉਹਨਾਂ ਨੂੰ ਏਦਾਂ ਕਹਿੰਦਿਆਂ ਕਹਿੰਦਿਆਂ ਮਹਾਰਾਜ ਤਿਆਗ ਕੇ ਸਭ ਇਸਤਰੀਆਂ ਨੂੰ ਪਿੱਛੇ ਛੱਡ ਕੇ ਅੱਗੇ ਦੇ ਅੱਗੇ ਲੰਘ ਗਏ ਜੈਪੁਰ ਨਾਥ ਬਡੇਰੇ ਤੇ ਜਿਹੜਾ ਜੈਪੁਰ ਦਾ ਰਾਜਾ ਵਾਹਿਗੁਰੂ ਜਿਹੜਾ ਅੰਬਰਪੁਰ ਦਾ ਰਾਜਾ ਮਿਰਜਾ ਜੈ ਸਿੰਘ ਉਹ ਵੀ ਮਹਾਰਾਜ ਦੇ ਨਾਲ ਨਾਲ ਹੀ ਹੈ ਨਾ ਅੱਗੇ ਅੱਗੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਪਿੱਛੇ ਪਿੱਛੇ ਰਾਜਾ ਅਤੇ ਸੁਣ ਸੁਣ ਕੇ ਹੈਰਾਨ ਹੁੰਦਾ ਵੀ ਮਹਾਰਾਜ ਸਾਹਿਬ ਇਹ ਹਰ ਇੱਕ ਦੇ ਸਿਰ 'ਤੇ ਸਿੱਧੀ ਰੱਖਦੇ ਕਹਿੰਦੇ ਆਹ ਵੀ ਪਟਰਾਣੀ ਨਹੀਂ ਰਾਜੇ ਦੀ ਆਹ ਵੀ ਪਟਰਾਣੀ ਨਹੀਂ ਇਹ ਸੁਣ ਸੁਣ ਕੇ ਰਾਜਾ ਜੈ ਸਿੰਘ ਬੜਾ ਅਚਰਜ ਹੋ ਰਿਹਾ ਏ ਪਿੱਛੇ ਪਿੱਛੇ ਗੁਰਾਂ ਦੇ ਤੁਰਿਆ ਜਾ ਰਿਹਾ ਤੇ ਸਾਰੀ ਮਹਾਰਾਜ ਦੀ ਖੇਡ ਵੇਖ ਰਿਹਾ ਏ ਰਾਜੇ ਦੀਆਂ ਰਾਣੀਆਂ ਵੀ ਸਭ ਅਚੰਭਾ ਮੰਨ ਰਹੀਆਂ ਵੀ ਅਸੀਂ ਕੱਪੜੇ ਤਾਂ ਬੜੇ ਸੱਜ ਫੱਬ ਕੇ ਪਹਿਨੇ ਵੀ ਭੁਲੇਖਾ ਬਣੇ ਪਰ ਮਹਾਰਾਜ ਸਾਹਿਬ ਜੀ ਨੂੰ ਕਿਵੇਂ ਪਤਾ ਲੱਗ ਰਿਹਾ ਏ ਪ੍ਰਗਟ ਕਰਤ ਗੁਰ ਕੀਨ ਸੁਜੰਦਮ ਤਾਂ ਜਿਹੜਾ ਇਹਨਾਂ ਦੰਭ ਪਖੰਡ ਕੀਤਾ ਸੀ ਨਾ ਮਹਾਰਾਜ ਉਹਨੂੰ ਪ੍ਰਗਟ ਕਰੀ ਜਾ ਰਹੇ ਨੇ ਬੋਲ ਕੇ ਵੀ ਆਹ ਵੀ ਪਟਰਾਣੀ ਨੀ ਤੇ ਰਾਜੇ ਆਹ ਵੀ ਪਟਰਾਣੀ ਨੇ ਪਟਰਾਣੀ ਸਭ ਕੇ ਪਸ਼ਚਾਤੇ ਤੇ ਸਭ ਤੋਂ ਪਿੱਛੋਂ ਜਿੱਥੇ ਰਾਜੇ ਦੀ ਪਟਰਾਣੀ ਬੈਠੀ ਹੋਈ ਸੀ ਬੈਠੀ ਮਿਲਣ ਬੇਸਹਰ ਖਾਤੀ ਹਾਂ ਬੈਠੀ ਹੈ ਮੈਲੇ ਜੇ ਕੱਪੜੇ ਪਾਏ ਹੋਏ ਨੇ ਪਾਟੇ ਜੇ ਕੱਪੜੇ ਨੇ ਵੀ ਐਂ ਲੱਗੇ ਵੀ ਜਿਵੇਂ ਕੋਈ ਬਹੁਤ ਹੀ ਏ ਕੋਈ ਗੋਲੀ ਜੀ ਜਾਂ ਕੋਈ ਗਰੀਬੜੀ ਜੀ ਝਾੜੂ ਪੋਚਾ ਕਰਨ ਵਾਲੀ ਕੋਈ ਜਿਵੇਂ ਸੇਵਕਾ ਹੈ ਬੈਠੀ ਮਲਨ ਵੇਸ ਮੈਲਾ ਵੇਸ ਹੈ ਹਰਖਾਤੀ ਅਤੇ ਵੇਖ ਵੇਖ ਕੇ ਬੜੀ ਖੁਸ਼ ਹੋ ਰਹੀ ਹੈ ਵੀ ਮਹਾਰਾਜ ਸਾਰਿਆਂ ਨੂੰ ਲੰਘਦੇ ਆ ਰਹੇ ਨੇ ਮੇਰੇ ਵੱਲ ਭੌਣ ਕੌਣ ਮਹਿਮੋਨ ਮਹਾਨੀ ਭੌਣ ਕੌਣ ਘਰ ਦਾ ਇੱਕ ਕੋਨਾ ਜਿਹਾ ਨੁੱਕਰ ਹੈ ਉਹਦੇ ਵਿੱਚ ਚੁੱਪ ਕਰਕੇ ਉਹ ਜਿਹੜੀ ਮਹਾਨ ਸਾਰੀਆਂ ਰਾਣੀਆਂ ਤੋਂ ਵੱਡੀ ਹੈ ਇਹ ਹੇਠਾਂ ਬੈਠੀ ਹੈ ਘਰ ਦੇ ਕੋਨੇ ਵਿੱਚ ਚੁੱਪ ਧਾਰੀ ਹੋਈ ਨੀਵੀਂ ਪਾਈ ਹੈ ਆਸਨਹੀਨ ਆਸ ਗੁਰ ਠਾਨੀ ਆਸਣ ਵੀ ਕੋਈ ਨਹੀਂ ਹੈ ਭੁੰਜੇ ਬੈਠੀ ਹੈ ਅਤੇ ਆਸ ਦਿਲ ਵਿੱਚ ਗੁਰੂ ਸਾਹਿਬ ਦੀ ਰੱਖੀ ਹੈ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਮੇਰੀ ਗੋਦ ਵਿੱਚ ਆ ਕੇ ਬੈਠਣ ਚਲਤ ਤਿਸ ਨਿਕਟ ਪਹੁ ਤੁਰਦਿਆਂ ਚਲਦਿਆਂ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਉਸ ਰਾਣੀ ਪਟਰਾਣੀ ਦੇ ਕੋਲ ਪਹੁੰਚ ਗਏ ਜਦੋਂ ਨੇੜੇ ਗਏ ਤੇ ਫੇਰ ਵੀ ਰਾਣੀ ਨੇ ਤਾਂ ਨੂੰ ਨੇਤਰ ਕਰਕੇ ਉੱਚਾ ਨੀ ਵੇਖਿਆ ਮਹਾਰਾਜ ਵੱਲ ਹੇਠਾਂ ਨੀਵੀਂ ਪਾਈ ਰੱਖੀ ਚੋਪੀ ਧਾਰੀ ਰੱਖੀ ਲਾਵਤ ਗੁਰ ਤਹਿ ਚਲ ਗਏ ਤੇ ਸਾਰੀਆਂ ਰਾਣੀਆਂ ਕੋਲੋਂ ਗੋਲੀਆਂ ਕੋਲੋਂ ਲੰਘ ਕੇ ਬੜੀ ਕਾਹਲੀ ਨਾਲ ਚੱਲ ਕੇ ਉਹ ਕੋਨੇ 'ਚ ਨੁੱਕਰ 'ਚ ਬੈਠੀ ਹੋਈ ਗੋਠ 'ਚ ਬੈਠੀ ਪਟਰਾਣੀ ਦੇ ਕੋਲ ਚਲੇ ਗਏ ਦਾਰ ਮਹੀਪ ਸਮੀਪੀ ਪਏ ਦਾਰ ਮਹੀਪ ਸਮੀਪੀ ਪਏ ਜਿੱਥੇ ਰਾਜੇ ਜੈ ਸਿੰਘ ਦੀ ਪਟਰਾਣੀ ਬੈਠੀ ਸੀ ਉੱਥੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਪੰਜਾਬ ਪਹੁੰਚੇ ਹੋਏ ਕਹਿ ਸ੍ਰੀ ਮੁਖ ਨੇੜੇ ਖਲੋ ਕੇ ਮਹਾਰਾਜ ਪਟਰਾਣੀ ਦੇ ਤਾਈ ਮੁਖ ਤੋਂ ਬਚਨ ਕਹਿਣ ਲੱਗੇ ਸ਼੍ਰੋਮਣ ਤੂੰ ਪਟਰਾਣੀ ਮਹਾਰਾਜ ਕਹਿੰਦੇ ਵੀ ਸਾਰੀਆਂ ਰਾਣੀਆਂ ਚੋਂ ਤੂੰ ਸ਼੍ਰੋਮਣੀ ਹੈ ਤੂੰ ਰਾਜੇ ਜੈ ਸਿੰਘ ਦੀ ਪਟਰਾਣੀ ਹੈ ਮਹਾਰਾਜ ਦਾ ਇਹ ਵਚਨ ਕਹਿਣ ਦੀ ਦੇਰ ਹੀ ਸੀ ਸਾਧ ਸੰਗਤ ਦੀ ਕੰਨਾਂ 'ਚ ਸੁਣਦਿਆਂ ਹੀ ਇੱਕਦਮ ਪ੍ਰਮੋਦ ਖੁਸ਼ੀ ਵਿੱਚ ਇਹਦਾ ਦਿਲ ਭਰ ਆਇਆ ਗਹਿ ਪਦ ਪ੍ਰੇਮ ਬਿਠਾਰੇ ਗੋਦ ਤੇ ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕਹਿੰਦੇ ਗਏ ਨਾ ਆਹ ਵੀ ਪਟਰਾਣੀ ਨੀ ਆਹ ਵੀ ਨੀ ਆਹ ਵੀ ਨੀ ਜਿਹੜੀ ਛੱਲੇ ਬੈਠੀ ਸੀ
गोली जी बन के उहदे नेड़े जा के महाराज उहदे सिर ते सिटी रख के कहिंदे तूं पटराणी है आखो सतनाम श्री वाहिगुरु। महाराज गुरु हरकृष्ण साहब की परख कर रहे सन ते गरीब नवाज परख दे विच करामात विखाउणी तां नहीं सी चाहुंदे, फिर भी कहण लगे भी तूं पटराणी है। ते ए जदों महाराज ने नेड़े हो करके कहा ता राणी दा दिल खुशी दे नाल भर गया। सुनत शनोर ना गह पद प्रेम बिठारे गोद, ते बड़े प्रेम दे नाल गुरु हरकृष्ण साहब दे चरण फड़ ले ते राणी ने महाराज साहब जी नूं अपनी गोद विच बिठा लिया। ਇਵੇਂ ਵੀ ਲਿਖਿਆ ਵੀ ਸਤਿਗੁਰੂ ਸਿੱਧਾ ਹੀ ਜਾ ਕੇ ਉਹਦੀ ਗੋਦ 'ਚ ਹੀ ਬਹਿ ਗਏ ਅਤੇ ਬਹਿ ਕੇ ਕਹਿਣ ਲੱਗੇ ਪਟਰਾਣੀ ਤੂੰ ਹੈ। ਬਿਸਮਤ ਹੋਏ ਅਜ਼ਮਤ ਵੱਡ ਜਾਣੀ, ਬੜੀ ਹੈਰਾਨ ਹੋਈ ਜਾਣਿਆ ਵੀ ਬਹੁਤ ਵੱਡੇ ਕਰਾਮਾਤੀ ਹਨ ਸਤਿਗੁਰੂ ਜੀ, ਇਹ ਅੰਦਰ ਦੀ ਗੱਲ ਜਾਣ ਗਏ। ਸਤਿਗੁਰ ਧੰਨ ਬਖਾਨੀ ਬਾਣੀ, ਧੰਨ ਹੋ ਮਹਾਰਾਜ, ਧੰਨ ਹੋ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਇਸ ਤਰ੍ਹਾਂ ਦੇ ਉਸ ਪਟਰਾਣੀ ਨੇ ਮੁੱਖੋਂ ਬਚਨ ਕਹੇ। ਸੇਵਕ ਕਹੇ ਤੂੰ ਉੱਤਮ ਤੀ, ਮਹਾਰਾਜ ਸਾਹਿਬ ਕਹਿਣ ਲੱਗੇ ਹੇ ਪਟਰਾਣੀ ਤੂੰ ਸਾਰੀਆਂ ਰਾਣੀ ਜੋ ਉੱਤਮ ਹੈ, ਤੂੰ ਇਸ ਰਾਜੇ ਦੀ ਉੱਤਮ ਇਸਤਰੀ ਹੈ, ਸਭ ਤੋਂ ਵੱਡੀ ਪਟਰਾਣੀ ਹੈ। ਇਹਾਂ ਬੈਠ ਬੇ ਉਚਿਤ ਨਥੀ, ਪਰ ਤੈਨੂੰ ਇੱਥੇ ਥੱਲੇ ਬੈਠਣਾ ਯੋਗ ਨਹੀਂ ਹੈ, ਤੂੰ ਸਿਆਣੀ ਕਿਉਂ ਨਹੀਂ ਬਣਦੀ, ਸਾਰਿਆਂ ਤੋਂ ਮੁੱਖ ਹੋ ਕੇ ਤੇ ਹੇਠਾਂ ਬੈਠੀ ਹੈ ਤੂੰ। ਸ਼ੁਭ ਆਸਨ ਸ਼ੁਭ ਬਸਤਰ ਭੂਖ, ਚੰਗੇ ਥਾਂ ਤੇ ਬਹਿ, ਚੰਗੇ ਤੂੰ ਕੱਪੜੇ ਬਸਤਰ ਗਹਿਣੇ ਪਹਿਨਣਾ ਕਰ। ਸਰਬੇ ਜੋਗ ਸਦੀਵ ਦੁੱਖ ਨਾ, ਤੂੰ ਸਦਾ ਹੀ ਬਿਨਾਂ ਦੁੱਖਾਂ ਤੋਂ, ਤੈਨੂੰ ਚੰਗੇ ਕੱਪੜੇ ਸੋਹਣੇ ਸੱਜ ਵੱਜ ਕੇ ਤਿਆਰ ਬੁਰ ਤਿਆਰ ਹੋ ਕੇ ਰਹਿਣਾ ਚਾਹੀਦਾ ਹੈ, ਕਾਹਤੋਂ ਹੇਠਾਂ ਬੈਠੀ ਹੈ, ਦਲਿੱਦਰ ਹੀ ਆਉਂਦਾ ਇਹਦੇ ਨਾਲ। ਮਹਾਰਾਜ ਕੀ ਤੂੰ ਪਟਰਾਣੀ, ਵੇਖ ਜੈ ਸਿੰਘ ਜੋ ਮਹਾਰਾਜਾ ਇਹਦੀ ਤੂੰ ਪਟਰਾਣੀ ਮੁੱਖ ਇਸਤਰੀ ਹੈ। ਕਪਟ ਕਰ ਬੇਬਿਦ ਠਾਨੀ, ਪਰ ਕੀ ਤੁਸੀਂ ਮਹਾਰਾਜ ਕਹਿੰਦੇ ਕਪਟ ਜਿਹਾ ਛਲ ਫਰੇਬ ਜਿਹਾ ਕਰਨ ਦੀ ਵਿਧੀ ਸਾਡੇ ਨਾਲ ਕਰ ਰਹੇ ਹੋ। ਉੱਠ ਕਰ ਸ਼ੁਭ ਆਸਨ ਥਿਤ ਹੂਜੇ, ਆਏ ਉੱਠ ਤੇ ਉੱਠ ਕੇ ਸੋਹਣੇ ਆਸਨ ਤੇ ਮਹਾਰਾਜ ਕਹਿੰਦੇ ਬੈਠਣਾ ਕਰ। ਗੁਰ ਸੰਤਨ ਸੋ ਨਹਿ ਛਲ ਪੂਜੇ, ਆ ਜਿਹੜੇ ਗੁਰੂ ਮਹਾਰਾਜ ਸਾਹਿਬ ਗੁਰੂ ਦਾ ਘਰ ਤੇ ਜਿਹੜੇ ਸੰਤ ਨੇ ਉਹਨਾਂ ਦੇ ਨਾਲ ਛਲ ਫਰੇਬ ਨਹੀਂ ਪੂਜਦੇ ਹੁੰਦੇ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ ਉੱਠ ਕੇ ਉੱਚੇ ਥਾਂ ਬਹਿ, ਕੀ ਕਪਟ ਕਰ ਰਹੀ ਹੈ ਤੂੰ ਸਾਡੇ ਨਾਲ, ਕੀ ਹੈ ਪਟਰਾਣੀ ਛਲ ਫਰੇਬ ਕਰਦੀ ਹੈ ਸੰਤਾਂ ਨਾਲ, ਗੁਰੂ ਸਾਹਿਬ ਨਾਲ ਛਲ ਫਰੇਬ ਨਹੀਂ ਕਰੀਦਾ। ਇਹ ਤੂੰ ਫਿਰ ਅੱਗੇ ਹੋਰ ਵੀ ਵਚਨ ਹੋਣਗੇ ਵੀ ਤੁਹਾਨੂੰ ਸੁੱਖ ਨਹੀਂ ਹੋਊਗਾ ਸੰਤਾਨ ਦਾ ਜਿਹੜਾ ਤੁਸੀਂ ਇਹ ਸਾਡੇ ਨਾਲ ਕਰਮ ਕੀਤਾ। ਇਹ ਫਿਰ ਜਿਵੇਂ ਤੜਫਦੇ ਆ ਮਹਾਰਾਜ ਦੇ ਚਰਨੀ ਪੈਂਦੇ ਆ ਸਿੱਖ ਬਣਦੇ ਆ, ਇਹ ਕਥਾ ਫਿਰ ਆਉਣ ਵਾਲੇ ਸਮੇਂ ਸਰਵਣ ਕਰਾਂਗੇ। ਇਵੇਂ ਮਹਾਰਾਜ ਰਾਜੇ ਦੇ ਘਰੇ ਦੀਆਂ ਬੇਨਤੀਆਂ ਮੰਨ ਕੇ ਆਏ ਨੇ। ਇਹ ਮਨ ਦਾ ਸੰਕਲਪ ਸੀ ਵੀ ਕਰਾਮਾਤ ਵੇਖਣੀ ਹੈ ਵੀ ਪਟਰਾਣੀ ਕਿਹੜੀ ਹੈ, ਇਹ ਪਰਖ ਕਰਨ ਪਾਤਸ਼ਾਹ ਨੇ ਪਰਖ ਕੀਤੀ ਹੈ। ਉਹ ਸਤਿਗੁਰਾਂ ਨੇ ਉਹਨਾਂ ਦੀ ਭਾਵਨਾ ਤਾਂ ਪੂਰੀ ਕਰਤੀ, ਪਰ ਜੋ ਨਾਰਾਜ਼ਗੀ ਗੁਰੂ ਸਾਹਿਬ ਦੀ ਇਹਨਾਂ ਨੂੰ ਝੱਲਣੀ ਪਵੇਗੀ। ਇਹ ਕਥਾ ਆਪਾਂ ਆਉਣ ਵਾਲੇ ਸਮੇਂ ਸਰਵਣ ਕਰਾਂਗੇ। ਗੁਰੂ ਮਹਾਰਾਜ ਦੇ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਕਹਿੰਦੇ ਹਾਂ, ਹੋਈਆਂ ਬੇਅੰਤ ਭੁੱਲਾਂ ਗਲਤੀਆਂ ਬਖਸ਼ ਦੇਣੀਆਂ, ਗੁਰੂ ਮਹਾਰਾਜ ਗੁਰੂ ਕੀ ਸੰਗਤ ਬਖਸ਼ਣਹਾਰ ਹੈ ਬਖਸ਼ ਲੈਣਾ। ਮਹਾਰਾਜ ਕੀ ਤੂੰ ਪਟਰਾਣੀ, ਕਹਾਂ ਕਪਟ ਕਰ ਬੇਬਿਦ ਠਾਨੀ, ਉੱਠ ਕਰ ਸ਼ੁਭ ਊ ਆਸਨ ਥਿਤ ਹੂ ਜੈ, ਗੁਰ ਸੰਤਨ ਸੋ ਨਹਿ ਛਲ ਪੂਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ, ਸਮਰਥ ਅਗਮ ਪੂਰਨ ਮੋਹੇ ਮਾਇਆ ਧਾਰ, ਅੰਧਕੂਪ ਮਹਾ ਭਿਆਨ ਨਾਨਕ ਪਾਰ ਉਤਾਰੇ, ਪ੍ਰਭ ਸਰਣਾਗਤੀ ਕਿਰਪਾ ਨਿਦ ਦਇਆਲ, ਏਕ ਅਖਰਾਰ ਮਨ ਬਸਤ ਨਾਨਕ ਹੋਤ ਨਿਹਾਲ, ਕਥਾ ਨਿਤਾ ਪ੍ਰਤ ਹੋਤ ਹੈ ਸੁਨਹਿ ਸਿੰਘ ਸੁਜਾਨ, ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ, ਜੋ ਸਰਦਾ ਕਰ ਸੇਵਾ ਦੇ ਵਾਹਿਗੁਰੂ ਪਾਰ ਉਤਾਰਨ, ਜੋ ਸਰਦਾ ਕਰ ਸੇਵਾ ਦੇ ਵਾਹਿਗੁਰੂ